अस्सलाम वालेकुम जी दोस्तों, की हाल है? ठीक ठाक जी। मैं तुहाडा वीर नवीद बंदेशा, कबड्डी का शौकी। अज माशाल्लाह साढ़े पाकिस्तान के सुपरस्टार, टॉप कबड्डी प्लेयर और साड़ी कबड्डी का माण, साड़ी कबड्डी का जिहड़ा कह सकते हैं कि साडा एक फखर, फखरे कबड्डी, कबड्डी की शान और साडे कैप्टन ऑफ पाकिस्तान शफीक चिश्ती साहब जिहड़े कि साडे इस टाइम कप्तान है कबड्डी के पूरे पाकिस्तान के, उन्होंने इंटरव्यू कर रहे हैं। उन्होंने बाकी गल् जो उन्होंने को पुछते हैं। मेरे बड़े फेवरेट आ, क्योंकि मेरे बहुत सारे प्लेयर जोड़े उस दौर के जो स्टार जो वर्ल्ड कप शुरू होया मेरे फेवरेट होंगे सके, जिन्हें जो भी एक भाई है। असलाम वालेकुम जी। वालेकुम सलाम चिश्ती साहब, क्या हाल है? अलहमदुल्ला जी, फर्स्ट क्लास। सब तो पहले जी माशाला उमरा करके आओ, तुम बहुत बहुत मुबारक हो। खैर मुबारक, घर देख के होर तफीक दे। चिश्ती साहब तुम हूँ दसो ये कि जी कबड्डी का आगाज़ किया वा वो किस सन में किया और किनू देख के किया? मैं जी 2009-10 कबड्डी स्टार्ट की है। अच्छा जी। तो उदों होंगे सन भाई इम्तियाज होरी, बिल्कुल अपने भाई सजाद होनी, सजाद लैजेंड प्लेयर होंगे सन जी। ये इन्हों उदो वेख के बंदे नूं शौक पैंदा सी। ये फिर नैशनल हुई 2009-10 दे विच, तो मैं इन्हों का हों जो सब तो जूनियर प्लेयर नहीं हों। अच्छा अच्छा अच्छा। हाँ, तो मैं इन्हों की खिदमत गुजार जिमें केंद्र कह सकते जी, इन्हों की सेवा कर इन्हों सेवादान सा। अच्छा अच्छा। तो मैं वो सेवा, हाँ जी सेवाकार सा। अच्छा अच्छा। वो करदा सा, फिर उतों वेख के शौक पिया इन्हों का सारे का। अच्छा। उत्थे फिर मौका मिलया थोड़ा जा खेडन का, तो वो मालिक की मेहर नाल चंगा खेड गए उत्थे। माशाल्लाह। उत्थे फिर उस तो बाद कबड्डी की स्टार्टिंग हुई। ठीक है। चिश्ती साहब तुम दसो कि जोड़ा तुम आगाज़ किया उन्होंने देख के, उन्होंने खिदमत तो किया, उन्होंने देखने तो पहले भी तुम शौक है इलाके पिंड कोई खेलता होंगे कबड्डी? मेरे इलाके प्लेयर है सन, काफ़ी खेलते सन, सा पिंड पिंड आपस में बड़ा मैच होंगे। साहिवाल जो है काफ़ी गढ़ है कबड्डी का, बहुत ज़्यादा गढ़ है जी। बहुत हूँ तो उत्थे माशाल्लाह 4-5 क्लब ने। अच्छा। 4-5 क्लब जो टॉप क्लब ने जोड़े कि इंटरनेशनल प्लेयर हूँ, जिन्हों के तुम वेख दो अपना आरफ सियाल है, राणा अली शान है, उस तो अलावा साढ़ा उत्थे मुंडा मुदसर है, फिर ताहर गुजर है एक मुंडा, मतलब साढ़े 5-6 जो टॉप प्लेयर ने इस पाकिस्तान टीम के है ने उस एरिए। हाँ जी, मतलब जी ज़रखीज जमीन वा कबड्डी के हवाले ना ताड़ी जमीन जी। बिल्कुल जी बिल्कुल, साहिवाल अजलों तो कबड्डी खेडी जाती है, तो वह फिर जदों तुम्हें पता कि किस एरिए बहुत ज़्यादा हो फैसलाबाद, तो फिर तुम्हें पता कबड्डी का एक नगीना, तो फिर उस तो बाद अगर सब तो ज़्यादा खेडी जाती है तो साहिवाल एरिए खेडी जाती है। सैकंड नंबर, हाँ सैकंड नंबर तो साहिवाल आ, क्योंकि जिन्हें भी तुम कह सकते हो सर्कल के मैच वो या फैसलाबाद या साहिवाल दो एरिए होंगे ने। बाकी तुम मुल्क के जिस हिस्से भी चले जाओ तुम्हें पता कि उत्थे फ्री स्टाइल चलती है सारी। हाँ जी। अच्छा चिश्ती साहब, तुम जरा आगाज़ किया अपने पढ़ाई का, वो तुम अपने किस स्कूल चो किया और की नाम है स्कूल का? मेरे जी गौरमेंट प्रायमरी, हाँ जी गौरमेंट प्रायमरी स्कूल है 87-9L, जो मेरा पहला सबका पिंड सी, उतों मैं स्टार्ट किया प्रायमरी च। अच्छा। उस तो बाद फिर मैं हाई स्कूल गौरमेंट महमूदिया हाई स्कूल खेलिया, उस 10 पास की, उस तो बाद मैं सुपीरियर कॉलेज चला गया, सुपीरियर कॉलेज उधरों खेडिया, फिर उस तो बाद मैं भर्ती हो गया, तो फिर पढ़ाई पढ़ुई उत्थे छड़ छुड़ दी। नवा नवा हुंदा सी, हाँ सुपीरियर लिखिया हुंदा सी, जिहड़ा पढ़दा हुंदा पिछे लिखिया हुंदा एवें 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 सुपीरियर। हाँ जी, वह फिर उत्थों बस मतलब कि 12वीं सिंपल एफ ए किया, फिर 13वीं दे विच उत्थों छड़ छुड़ बैठे। अच्छा। फिर तुहाडा ज़्यादा रुझान कबड्डी वाली हो? हाँ जी, फिर ज़्यादा रुझान कबड्डी, फिर हो गए कि समझ लो कि एक पैशन बन गया, पैशन बनने तो बाद फिर तुहानूं पता कि हाँ प्रोफेसनल प्लेयर बन गए, प्रोफेसनल प्लेयर बनने तो बाद फिर अपने आप नूं उस चीज़ के फिर डिपार्टमेंट, फिर पाकिस्तान, फिर काउंटियां, फिर बाहर के मैच लोकल, फिर ये सारिया चीज़ा ने मतलब कि घेर लिया, फिर उन्होंने चीज़ों से वड़ गए, फिर वो तुम्हें पता कि इन्नी मसरूफियात फिर कुछ अपने बिजनेस भी स्टार्ट कर लिया अलहमदुल्ला। अच्छा। मैं शुरू तो मेरी एक आदत सी अपने को गंदे बेली नहीं सन। अच्छा। कोई शराबी चरसी कोई ऐसा अपना यराना नहीं सी ना अपना है अलहमदुल्ला हूँ तक। अच्छा।
ਆਪਾਂ ਸ਼ੁਰੂ ਤੋਂ ਇੱਕ ਸੋਫਿਸਟੀਕੇਟਡ ਜੇ ਬੰਦੇ ਸਾਂ ਤੇ ਸੋਫਿਸਟੀਕੇਟਡ ਜੇ ਹਾਂ ਦੋਸਤ ਵੀ ਉਵੇਂ ਦੇ ਰੱਖੇ ਹਲਕਾ ਹਬਾਬ ਅੱਛਾ ਹੋਵੇ ਤਾਂ ਹਲਕਾ ਹਬਾਬ ਅੱਛੇ ਸਨ ਤੇ ਅੱਛੇ ਹੀ ਨੇ ਅਲਹਮਦੁਲਿਲਾ ਪ੍ਰੋਫੈਸਰ ਲੈਵਲ ਦੇ ਕੋਈ ਮਤਲਬ ਜੱਜ ਲੈਵਲ ਦੇ ਕੋਈ ਇਸ ਤਰ੍ਹਾਂ ਦੇ ਲੋਕ ਜਿਹੜੇ ਨੇ ਉਹ ਆਪਣੇ ਗੈਦਰਿੰਗ ਵਾਲੇ ਬੰਦੇ ਨੇ ਅਲਹਮਦੁਲਿਲਾ ਉਹਨਾਂ ਨਾਲ ਉੱਠਣ ਬਹਿਣ ਉਹ ਸਲਾਮ ਦੁਆ ਉਹਨਾਂ ਨਾਲ ਫਿਰ ਅੱਛੀ ਭਰਾਵਾਂ ਵਾਲੀ ਹੈ ਕਬੱਡੀ ਦੇ ਪਲੇਅਰ ਅਸੀਂ ਐਂ ਉਹ ਕਬੱਡੀ ਨੂੰ ਲਾਈਕ ਕਰਦੇ ਨੇ ਫਿਰ ਇਸ ਲਈ ਵੇਖੋ ਜਦੋਂ ਵੀ ਤੁਸੀਂ ਕਿਸੇ ਬੁਰੇ ਕੰਮ ਵੱਲ ਪੈਂਦੇ ਹੋ ਤੁਹਾਡੀ ਸੁਸਾਇਟੀ ਜਿਹੜੀ ਹੈ ਉਹ ਤੁਹਾਨੂੰ ਬੜਾ ਤੁਹਾਡੇ 'ਤੇ ਅਸਰ ਅੰਦਾਜ਼ ਹੁੰਦੀ ਹੈ ਤੁਸੀਂ ਅੱਛੀ ਸੁਸਾਇਟੀ 'ਚ ਬੈਠੋਗੇ ਤੁਸੀਂ ਅੱਛੇ ਬੰਦੇ ਵੀ ਬਣੋਗੇ ਅਤੇ ਅੱਛੇ ਪਲੇਅਰ ਵੀ ਬਣੋਗੇ ਅਗਰ ਤੁਸੀਂ ਸੁਸਾਇਟੀ ਆਪਣੀ ਗਲਤ ਰੱਖੋਗੇ ਤੁਸੀਂ ਨਾ ਅੱਛੇ ਇਨਸਾਨ ਬਣ ਸਕਦੇ ਨਾ ਅੱਛੇ ਪਲੇਅਰ ਬਣ ਸਕਦੇ ਜੇ ਅਤੇ ਇਸੇ ਵਾਸਤੇ ਤੁਹਾਨੂੰ ਵੇਖੋ ਲਾਜ਼ਮ ਨਹੀਂ ਹੁੰਦਾ ਕਿ ਪੈਸਾ ਹੀ ਤੁਹਾਡੇ ਕੋਲ ਹੋਵੇ ਤਾਂ ਫਿਰ ਹੀ ਤੁਸੀਂ ਕੋਈ ਅੱਛੇ ਇਨਸਾਨ ਬਣਨਾ ਜਾਂ ਕੋਈ ਸਾਫ਼ ਸੁਥਰਾ ਜਾਂ ਕੋਈ ਇੱਜ਼ਤ ਰਿਸਪੈਕਟ ਹੁੰਦੀ ਹੈ ਕੁਛ ਲੋਕ ਐਸੇ ਹੁੰਦੇ ਨੇ ਮੈਂ ਬੜੇ ਮੇਰੇ ਐਸੇ ਦੋਸਤ ਹੈ ਨੇ ਜਿਹੜੇ ਬੰਦੇ ਮਤਲਬ ਕਿ ਫਰੂਟ ਦੀ ਰੇਹੜੀ ਲਾਉਂਦੇ ਨੇ ਕੋਈ ਦੋਸਤ ਹੈ ਨੇ ਮੇਰੇ ਅਤੇ ਉਹ ਮੈਨੂੰ ਉਹਨਾਂ ਕੋਲ ਬਹਿ ਕੇ ਸਕੂਨ ਆਉਂਦਾ ਕਿਉਂਕਿ ਉਹ ਬੰਦੇ ਬੜੇ ਪੋਜ਼ੀਟਿਵ ਥਿੰਕਿੰਗ ਦੇ ਪੋਜ਼ੀਟਿਵ ਥਿੰਕਿੰਗ ਦੇ ਬੰਦੇ ਨੇ ਉਹ ਪੋਜ਼ੀਟਿਵ ਗੱਲ ਕਰਨਗੇ ਉਹਨਾਂ ਦੇ ਵਿੱਚ ਨੈਗੇਟਿਵ ਸੋਚ ਨਹੀਂ ਨੈਗੇਟਿਵ ਗੱਲ ਨਹੀਂ ਅਤੇ ਜਦੋਂ ਤੁਸੀਂ ਨੈਗੇਟਿਵ ਤੋਂ ਦੂਰ ਰਹਿੰਦੇ ਹੋ ਤਾਂ ਫਿਰ ਤੁਸੀਂ ਓਬਵੀਅਸਲੀ ਅੱਲਾਹ ਤਾਲਾ ਨੂੰ ਪੋਜ਼ੀਟਿਵ ਥਿੰਕਿੰਗ ਹੀ ਦਿੰਦਾ ਫਿਰ ਤੁਸੀਂ ਹਮੇਸ਼ਾ ਪੋਜ਼ੀਟਿਵ ਹੀ ਸੋਚਦੇ ਜੇ ਕਿਸੇ ਦਾ ਮਾੜਾ ਸੋਚ ਹੀ ਨਹੀਂ ਸਕਦੇ ਬਿਲਕੁਲ ਸਹੀ ਗੱਲ ਤੁਹਾਡੀ ਗੱਲ ਬਹੁਤ ਅੱਛੀ ਆ ਹਾਂਜੀ ਜਦੋਂ ਤੁਸੀਂ ਅੱਛੀਆਂ ਦੋਸਤਾਂ 'ਚ ਬਹਿਣਾ ਵਾ ਉਹਨੇ ਅੱਛੀਆਂ ਗੱਲਾਂ ਕਰਨੀਆਂ ਅਤੇ ਅੱਛੀ ਸੋਚ ਹੋਣੀ ਹੈ ਹਾਂਜੀ ਬਿਲਕੁਲ ਜਦੋਂ ਤੁਸੀਂ ਉੱਚਾ ਲੁੱਚਾ ਲਫੰਗਾ ਹੀ ਬਹਿਣਾ ਉਹਨੇ ਕਹਿਣਾ ਯਾਰ ਆਹ ਸ਼ਰਾਰਤ ਕਰ ਉਹਨੂੰ ਛੇੜ ਉਹਨੂੰ ਛੇੜ ਸਰ ਵੇਖੋ ਹੁਣ ਤੁਸੀਂ ਵੇਖਦੇ ਪਏ ਹੋ ਅਸੀਂ ਸੁਬਾਹ ਨੇ ਟ੍ਰੇਨਿੰਗ ਦੇ ਵਿੱਚ ਠੀਕ ਹੈ ਸ਼ਾਮ ਨੂੰ ਆਈਦਾ ਗਰਾਊਂਡ ਦੇ ਵਿੱਚ ਹੁਣ ਇੱਥੇ ਸਾਨੂੰ ਜਿਹੜੇ ਮਿਲਣ ਵਾਲੇ ਹੋਣਗੇ ਬੰਦੇ ਤੁਸੀਂ ਵੇਖਦੇ ਹੀ ਪਏ ਹੋ ਦੋ ਚਾਰ ਦਿਨ ਤੋਂ ਜਿਹੜੇ ਬੰਦੇ ਹੈ ਨੇ ਬੜੇ ਮਤਲਬ ਕਿ ਰੀਜ਼ਨੇਬਲ ਜਿਹੇ ਬੰਦੇ ਨੇ ਫਿਰ ਵੇਖੋ ਅਸੀਂ ਪਲੇਅਰ ਲਾਜ਼ਮੀ ਬਣ ਜਾਂਦੇ ਹਾਂ ਵੱਡੇ ਪਲੇਅਰ ਵੀ ਬਣ ਜਾਂਦੇ ਹਾਂ ਇੰਟਰਨੈਸ਼ਨਲ ਲੈਵਲ 'ਤੇ ਵੀ ਚੱਲ ਜਾਂਦੇ ਹਾਂ ਲੇਕਿਨ ਸਾਡੇ ਮੈਨਰਸ ਨਹੀਂ ਚੇਂਜ ਹੁੰਦੇ ਨਾ ਅਸੀਂ ਮੈਨਰਸ ਚੇਂਜ ਕਰਨੇ ਨੇ ਅਸੀਂ ਆਪਣੇ ਆਪ ਨੂੰ ਅਸੀਂ ਵੇਖੋ ਅਸੀਂ ਅਗਰ ਕਬੱਡੀ ਵਾਲੇ ਸਾਂ ਤਾਂ ਸਾਡਾ ਮਤਲਬ ਇਹ ਵੇਖਣ ਵਾਲੇ ਦਾ ਮਤਲਬ ਇਹ ਨਹੀਂ ਵੀ ਯਾਰ ਉਹ ਭਲਵਾਨ ਮਤਲਬ ਇਹ ਭਲਵਾਨ ਕੋਈ ਲੋਹੇ ਵਾਲਾ ਕੋਈ ਖੋਏ ਵਾਲਾ ਕੋਈ ਇੰਝ ਦਾ ਕੋਈ ਮਤਲਬ ਇਹ ਚੀਜ਼ਾਂ 'ਚੋਂ ਅਸੀਂ ਬਾਹਰ ਆਉਣਾ ਅਸੀਂ ਆਪਣੇ ਆਉਣ ਵਾਲੇ ਬੰਦਿਆਂ ਨੂੰ ਇਹ ਦੱਸਣਾ ਹੈ ਕਿ ਅਸੀਂ ਕਬੱਡੀ 'ਚ ਪ੍ਰੋਫੈਸ਼ਨਲ ਪਲੇਅਰ ਵੀ ਹਾਂ ਅਸੀਂ ਖੇਡਦੇ ਵੀ ਹਾਂ ਅਤੇ ਬਾਕਾਇਦਾ ਅਸੀਂ ਪੜ੍ਹੇ ਲਿਖੇ ਵੀ ਹਾਂ ਸਾਨੂੰ ਸਮਝ ਬੁੱਝ ਵੀ ਹੈ ਅਸੀਂ ਸੋਚ ਵੀ ਅੱਛੀ ਰੱਖਦੇ ਹਾਂ ਜਿਹੜਾ ਕਨਸੈਪਟ ਪਹਿਲੇ ਹੈ ਹਾਂ ਸਿਰਫ ਜਿਹੜੇ ਅਨਪੜ੍ਹ ਹੈਗੇ ਉਹ ਪਲੇਅਰ ਹਾਂ ਉਹ ਹੀ ਪਲੇਅਰ ਆ ਜੀ ਕੋਈ ਐਵੇਂ ਤੁਰਿਆ ਫਿਰਦਾ ਗਲਮਾ ਖੁੱਲਿਆ ਅਤੇ ਉਹਦਾ ਬੁਰਾ ਹਾਲ ਆ ਅਤੇ ਜੁੱਤੀ ਹਾਂ ਉਹ ਇੰਝ ਫਿਰਦਾ ਦਿਨਗਾ ਭਲਵਾਨ ਜੀ ਉਹ ਚੀਜ਼ਾਂ ਥੋੜ੍ਹੀਆਂ ਮੁੱਕੜੀਆਂ ਚਾਹੀਦੀਆਂ ਨੇ ਵੇਖੋ ਅਸੀਂ ਆਉਣ ਵਾਲੀ ਨਸਲ ਨੂੰ ਅਸੀਂ ਇਹ ਦੱਸਣਾ ਹੁਣ ਵੇਖੋ ਮੇਰੀ ਗੱਲ ਸੁਣੋ ਤੁਸੀਂ ਇੰਡੀਆ ਇਹ ਕਰਦਾ ਇੰਡੀਆ ਉਹ ਕਰਦਾ ਇੰਡੀਆ ਦੇ ਪਲੇਅਰ ਇੰਝ ਇੰਡੀਆ ਦੇ ਪਲੇਅਰ ਉਂਝ ਚੜ੍ਹਦੇ ਪੰਜਾਬ ਦੇ ਮਤਲਬ ਕਿ ਨਾ ਤੁਸੀਂ ਵੇਖੋ ਉਹਨਾਂ ਬੰਦਿਆਂ ਦੀ ਸੋਚ ਵੀ ਉਂਝਦੀ ਹੈ ਉਹਨਾਂ ਬੰਦਿਆਂ ਦੀ ਥਿੰਕਿੰਗ ਪੋਜ਼ੀਟਿਵ ਹੈ ਵੇਖੋ ਕੋਈ ਫਰਿਸ਼ਤਾ ਨਹੀਂ ਹੁੰਦਾ ਕੁਛ ਲੋਕ ਵਿੱਚ ਗੰਦੇ ਹੋਣਗੇ ਲੇਕਿਨ ਸਾਡੇ ਨਾਲ ਜਿੰਨੇ ਪਲੇਅਰ ਆਏ ਨੇ ਮੈਨੂੰ 10 ਸਾਲ ਹੋ ਗਏ ਨੇ ਖੇਡਦੇ ਉਹਨਾਂ 'ਚ ਬਹੁਤ ਮੁਲਕਾਂ ਦੇ ਵਿੱਚ ਖੇਡਦਾ ਪਏ ਹੋ ਗਏ ਨੇ ਅਲਹਮਦੁਲਿਲਾ ਸਾਲ ਅਤੇ ਮੈਂ ਉਹਨਾਂ ਦੇ ਵੀ ਪੋਜ਼ੀਟਿਵ ਥਿੰਕਿੰਗ ਹੀ ਵੇਖੀ ਹੈ ਪੋਜ਼ੀਟਿਵ ਉਹਨਾਂ ਦੇ ਜਿਹੜੇ ਉਹਨਾਂ ਦੇ ਓਨਰ ਨੇ ਉਹਨਾਂ 'ਚ ਪੋਜ਼ੀਟਿਵ ਵੇਖਿਆ ਜਿਹੜੇ ਉੱਥੋਂ ਦੇ ਕਰਾਉਣ ਵਾਲੇ ਕਬੱਡੀ ਉਹ ਪੋਜ਼ੀਟਿਵ ਵੇਖੇ ਨੇ ਜਿਹੜੇ ਖੇਡਣ ਵਾਲੇ ਉਹ ਪੋਜ਼ੀਟਿਵ ਵੇਖੇ ਨੇ ਉਹਦੀ ਵਜ੍ਹਾ ਕੋਈ ਫੈਸ਼ਨ ਤੁਸੀਂ ਵੇਖੋ ਉਹਨਾਂ ਪਲੇਅਰਾਂ ਨੇ ਅਗਰ ਫੈਸ਼ਨ ਰੱਖਿਆ ਆਪਣੇ ਆਪ ਨੂੰ ਖੂਬਸੂਰਤ ਕੀਤਾ ਆਪਣੀ ਬਾਡੀ ਖੂਬਸੂਰਤ ਕੀਤੀ ਹੈ ਆਪਣਾ ਮੂੰਹ ਖੂਬਸੂਰਤ ਕੀਤਾ ਆਪਣਾ ਵਾਲ ਛਾਲਾਂ ਦੀ ਸੈਟਿੰਗ ਰੱਖੀ ਹੈ ਉਹ ਪਿਆਰੇ ਲੱਗਦੇ ਨੇ ਹੀਰੋ ਟਾਈਪ ਕਿ ਹਾਂ ਮਤਲਬ ਹੀਰੋ ਵੇਖੋ ਇਹ ਮੇਰੀ ਗੱਲ ਸੁਣੋ ਇਹ ਅਗਰ ਲੰਗੋਟੇ ਦਾ ਬੰਦਾ ਸਾਫ਼ ਹੋਏ ਨਾ ਮੇਰੇ ਵਾਲ ਸਾਹਿਬ ਕਹਿੰਦੇ ਨੇ ਪੁੱਤਰ ਲੰਗੋਟਾ ਕਾਇਮ ਹੋਏ ਨਾ ਤਾਂ ਬੰਦਾ ਅੱਧਾ ਵਲੀ ਹੈ ਵੇਖੋ ਨਫਸ ਨੂੰ ਮਾਰਨਾ ਹੀ ਹੈ ਨਾ ਨਫਸ ਨੂੰ ਮਾਰਨਾ ਹੀ ਤੁਸੀਂ ਵਲੀ ਜਿਹੜੇ ਬਣੇ ਨੇ ਪੈਗੰਬਰ ਜਿਹੜੇ ਮਤਲਬ ਉਹਨਾਂ ਨੇ ਆਪਣੇ ਨਫਸ ਮਾਰਿਆ ਆਪਣੇ ਦੁਨਿਆਵੀ ਚੀਜ਼ਾਂ ਨੂੰ ਉਹਨਾਂ ਨੇ ਖਤਮ ਕੀਤਾ ਉਹਨਾਂ ਨੇ ਆਪਣੀ ਖੁਆਇਸ਼ਾਂ ਨੂੰ ਮਾਰਿਆ ਜੇ ਖੁਆਇਸ਼ਾਂ ਨੂੰ ਮਾਰਦੇ ਹੋ ਤਾਂ ਮੇਰੇ ਵਾਲਾ ਸਾਹਿਬ ਅਕਸਰ ਹੀ ਮੈਨੂੰ ਇਹ ਗੱਲ ਕਹਿੰਦੇ ਹੁੰਦੇ ਸਨ ਜਦੋਂ ਵੀ ਟ੍ਰੇਨਿੰਗ ਸ਼ੁਰੂ ਕਰਨੀ ਜਾਂ ਖੇਡਣਾ ਜਾਂ ਆਉਣਾ ਜਾਣਾ ਹੋਗਾ ਪੁੱਤਰ ਲੰਗੋਟੇ 'ਤੇ ਸਾਫ਼ ਰਹਿਣਾ ਜਿੰਨੀ ਦੇਰ ਲੰਗੋਟੇ 'ਤੇ ਸਾਫ਼ ਰਹੋਗੇ ਉਨੀ ਦੇਰ ਤੁਸੀਂ ਗਰਾਊਂਡ ਦੇ ਵਿੱਚ ਸੁੱਤੇ ਪਏ ਵੀ ਮੰਜੀ ਤੋਂ ਉੱਠ ਕੇ ਚਲੇ ਜਾਓ ਨਾ ਤਾਂ ਤੁਹਾਨੂੰ ਅੱਲਾ ਹਾਰ ਕਦੀ ਨਹੀਂ ਦਿੰਦਾ ਜੇ ਤੁਸੀਂ ਲੰਗੋਟੇ 'ਤੇ ਸਾਫ਼ ਹੋ ਤੁਸੀਂ ਸਾਰੀ ਦਿਹਾੜੀ ਵੀ ਮਿਹਨਤ ਕਰਦੇ ਰਹਿੰਦੇ ਹੋ ਸਾਫ਼ ਨਹੀਂ ਹੋ ਤਾਂ ਤੁਹਾਨੂੰ ਅੱਲਾ ਤਾਲਾ ਕਦੀ ਵੀ ਰੰਗ ਨਹੀਂ ਲਾਏਗਾ ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ ਤੁਹਾਡੇ ਬਾਹਰ 'ਚ ਤੁਰਦੇ ਫਿਰਦੇ ਆ ਤੁਹਾਡੇ ਮੁਹੱਲੇ ਦੇ ਵਿੱਚ ਤੁਹਾਡੀਆਂ ਭੈਣਾਂ ਮਾਵਾਂ ਦੇ ਵਿੱਚ ਤੁਹਾਡੀ ਇੱਕ ਰਿਸਪੈਕਟ ਹੋਣੀ ਚਾਹੀਦੀ ਹੈ ਇਲਾਕੇ ਦੇ ਵਿੱਚ ਇੱਜ਼ਤ ਹੋਣੀ ਚਾਹੀਦੀ ਹੈ ਲੋਕ ਤੁਹਾਨੂੰ ਇਸ ਗੱਲ ਨਾਲ ਸੋਚਣ ਵੀ ਨਹੀਂ ਯਾਰ ਉਹ ਅੱਛਾ ਉਹ ਨਵੀਦ ਮਦੇਸ਼ਾ ਨਹੀਂ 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 ਉਹ ਮੁੰਡਾ ਇੰਜ ਦਾ ਹੋ ਹੀ ਨਹੀਂ ਸਕਦਾ ਚਾਹੇ ਤੁਸੀਂ ਗਲਤੀ ਕਰ ਵੀ ਲਈ ਹੈ ਲੇਕਿਨ ਉਹਨਾਂ ਦੀ ਸੋਚ ਇੰਜ ਦੀ ਹੋਣੀ ਚਾਹੀਦੀ ਤੁਹਾਡੇ ਬਾਰੇ ਕਿ ਯਾਰ ਨਹੀਂ ਉਹ ਇਸ ਤਰ੍ਹਾਂ ਦਾ ਨਹੀਂ ਹੋ ਸਕਦਾ ਲੇਕਿਨ ਅਗਰ ਅਸੀਂ ਇਸ ਹੁਣ ਵੇਖੋ ਜਦੋਂ ਰੱਬ ਤਾਕਤ ਦੇ ਦਿੰਦਾ ਅਸੀਂ ਐਵੇਂ ਚੌਕ ਦੇ ਵਿੱਚ ਮੁਹੱਲਿਆਂ ਦੇ ਵਿੱਚ ਇਲਾਕਿਆਂ ਦੇ ਵਿੱਚ ਲੱਤਾਂ ਮਾਰ ਘਸੁੰਨੇ ਮਾਰ ਬੰਦਿਆਂ ਨੂੰ ਮੁੱਕੇ ਮਾਰ ਵੀ ਅਸੀਂ ਡੋਲੇ ਕੱਢ ਕੇ ਪੱਟ ਕੱਢ ਕੇ ਫਿਰਦੇ ਹਾਂ ਵੀ ਸਾਡੇ ਤੋਂ ਵੱਡਾ ਜਵਾਨ ਹੀ ਕੋਈ ਨਹੀਂ ਵੇਖੋ ਜਿਹਨੇ ਦੇਣੀ ਉਹਨੇ ਲੈ ਵੀ ਲੈਣੀ ਸੈਕਿੰਡ ਤੁਸੀਂ ਅਗਰ ਤਾਕਤ ਰੱਬ ਤੁਹਾਨੂੰ ਦਿੰਦਾ ਤਾਂ ਉਹ ਤੁਹਾਨੂੰ ਇਸ ਗੱਲੋਂ ਦਿੰਦਾ ਕਿ ਤੁਸੀਂ ਆਪਣਾ
अपने इलाके का अपने माँ बाप का अपने मुल्क का एक एक जरिया बनो उन्होंने सोच वड्डी करन दा उन्होंने नाम वड्डा करन दे तुसी जरिया बनो ना कि तुसी कतलो गारत दुश्मनी है जिहड़ी तुसी इस चीज़ दे विच इन हो जाओ ताकत वेखो मतलब अज हुण जिहड़ा दौर शुरू होया इहदे विच हर बंदा बर्दाश्त घट आ गई है तुसी वेख्या होना लोगों के बड़ी घट बर्दाश्त है उहदी वजह है कि अगर तुसी किसी बच्चे नूं ही कह दे ओए उरे आ उन्हें कहना तू मैनूं ओए कहा क्यों वेख तुसी भावें पॉजिटिव थिंकिंग नाल ही कह तू क्या बच्चे उरे आई लेकिन उन्हें कहना तुसी मैनूं ओए क्यों कहा उन्हें ओए फल लैनी है उन्हें ओए फल लैनी है उन्हें बच्चे ओए बच्चे उरे आ वह नहीं वेखना उन्हें तुहानूं सद्या क्यों आ तुहानूं कोई पैसे देने आ तुहाडे नाल प्यार करना तुहाडे नाल मोहब्बत कोई समझाना वो नहीं वेखना उन्हें उन्हें कहना तुम ओए मैंने क्यों कहा लै ओए तो ही लड़ाई हो जानी है ओए तो ही कतलो गारत हो जानी है ओए तो ही दुश्मनी चल पैनी है इन्होंने चीज़ों चो निकलो बाहर असी प्लेयर हाँ असी प्लेयर ने हूँ इन्होंने चीज़ों को पिछे करना असी कबड्डी के वेले अभी सारी उम्र कबड्डी तो थोड़ी ये गल भी अच्छा पार्टी जुत्ती के पाटे कपड़े तो बोस्की का सूट तो यह चीज़ा पा के असी चौक च खलो के असी गलमा खोल के असी कहना जी असी भलवान हाँ नहीं उन्होंने चीज़ों चो बाहर निकलो यार इन्हों चीज़ों को छड़ के तुसी रिस्पैक्ट का दायरा बधाओ अल्लाह ताला तुहाडी इज्जत वेखियो किस तरह वधांदा है अगर तुसी इलाके दे विच एरिए दे विच मुअज्ज़ज़ हो तुसी पार्टीबाजी नहीं बनते तुसी किसी नू इंडिविजुअल किसी बंदे नू सपोर्ट नहीं करते तुसी किसी इंडिविजुअल बंदे नाल तुहाडी दुश्मनी नहीं है तुसी हमेशा अगर तुहानू कोई गल कर भी दिंदा तुसी उस चीज़ नू डिनाई कर दो तुसी उन्हों सोच उस छड़ दो उस सोच नू कि यार किसी बंदे ने तुहाडे नाल ज़्यादती की है तुसी ये वेखो कि अगर अल्लाह ने एक जगह पर तुहाडी किसी जगह पर अगर इज्जत हल्की फुल्की थोड़ा बहुत अगर तुहानू कितें नीचा वेखना पिया लेकिन अगले लम्हे कुछ ऐसे होंगे कि तुहानू तुहाडी इज्जत इंज बूस्टअप होएगी कि तुसी सोच भी नहीं सकते कि यार मैनू अल्लाह ने एडा नवाज दिता इसलिए तुसी इन चीज़ों चो बाहर आओ असी प्लेयर हाँ असी खूबसूरत भी लगना असी जिस तरह मेहनत के खूबसूरत लगते हैं जिस तरह असं ग्राउंड च खेडते खूबसूरत लगने इस तरह असी दुनियावी जिंदगी भी खूबसूरत सानू बोलन के एटीकेट्स होने चाहिए साडे किसी नाल गलबात करन दे एटीकेट्स होने चाहिए साडी नज़र च हया होनी चाहिए है साडा कोई जिहड़ा ड्रेसिंग होए उहदे च बंदे नूं पता लगना चाहिए कि नहीं यार इंटरनेशनल लैवल के प्लेयर ने या इंटरनेशनल लैवल के लोग ने क्योंकि तुहानू वेख के इंस्पायर होना बच्चों ने यह जिन्हें लोग फिरते पे हुण वेखो किन्ने सी इत्थे बंदे सैल्फियां लैण वाले सारा करना हालांकि ये आप स्टार ने यह कोई अथलीट है कोई गोले का कोई हैम्बर का कोई क्रिकेट का सारे आ गए इन्हां मुंडियां नाल क्यों कबड्डी नाल या साडे नाल क्यों आ गए उन्होंने पता सी कि यार ये बंदे हाँ हालांकि हीरो ये भी ने लेकिन तुसी एक अपनी पहचान बनाओ कि तुसी हीरो भी हो तो तुसी इंसान भी हो नाल तुहाडे विच सफाई सुथराई तुहाडा उठण बहन ये बड़ा मैं नहीं रखता हाँ इस बहुत अच्छा गल् कर रहे हो माशाला हाँ जी क्योंकि माशाला इंटरनेशनल खेल के आओ सोच जी है इंटरनेशनल आ और जी इंटरनेशनल सोच है इसमें हमेशा सिखाती है कि ह्यूमन राइट्स पहले इंसानियत पहले बाकी सारा कुछ बाद हूँ दूसरी गल एक होर भी है तुम वेखते हो कि कभी कई बार मैच होंगे ने बंदे कहते हैं यार आ मैच तो वह प्लेयर व्डे हो गए हैं हूँ मैचों के नहीं आते यार व्डे प्लेयर नहीं होए उन्हां दी जरूरियात वध गई ने हूँ एक गड्डी जाती है फर्ज कर लो कि वह गड्डी आती है गुजरात तो ला लो फैसलाबाद आती है गुजरात तो साहिवाल आती है वह कि खर्चा इस टाइम आएगा भी पच्ची हज़ार है ना ताडे बकौल क्योंकि तुम फिरते तुरते रहते हो भी पच्ची हज़ार अगर वो ओदे नाल को बंदे ने ड्राइवर है कोई बेली है नाल लैके आना ना प्लेयर ने कि खर्चा हो गया पांच हज़ार से हो गया तीह हज़ार हो गया हूँ उस बंदे अगर मैच तो कम हो बेश पचास हज़ार नहीं मिलता तो उन्हें कुछ बचना ही नहीं कोई ओदा अपना कोई पट्टी दे कोई मतलब कोई मलम दे कोई इस तरह दी चीज़ां दे वो लग के पचास हज़ार अगर उन्हें नहीं मिलता या उसके वास्ते पचास हज़ार ये नहीं है तो फिर यदा मतलब है कि वह बंदा अगर उत्थे नहीं आ सकता किसी ने पलियों ला के थोड़ी तुहाडे मैच ते आना ना नहीं आना सेपी ते है नहीं सेपी है दूजी गल ये भी है कि अगर मैं इतने हमने गल करा लोगों कई जेन च भी गल जाएगी खेला जी पैसों वास्ते खेडन दे गल पैसों की खेडन की नहीं है असी लोग ही किसी बंदे फ्री मैच से चले जाने फिर अगले बंद दसदा वो अच्छा चिश्ती वो साढ़े फ्री मैच खेड के गया जी क्यों एवें यार वो एवें यार उन्होंने कि गल एवें मैच खेड साढ़े तेल से मैच खेड के चले गए हैं रहन कितों भी नहीं देना असी ना लेकिन यह है भी असी कई जगह पर जिते सानू पता लगे असी मैं यकीन मानजा मैं अपने कच्छे वाले ग्राउंड के खड़ा कच्छा भी पाया क्योंकि ये साड़ा सारा कुछ है असी कई बंद अपने पल्यों पैसे भर के मैच खेडे ने सही तेल पानी ला के जिहड़ा सानू पता लग जांदा असी भी दुनिया शनास लोग हाँ सानू पता लगे जिहड़ा बंदा जरूरतमंद असी उहदी जरूरत वास्ते असी कदम ही अगे चुकी दे सैकेंड गल
ਅਤੇ ਉਹ ਜਿਹੜੇ ਮੈਚ ਹੁੰਦੇ ਨੇ ਹੁਣ ਵੇਖੋ ਉਸ ਤਰ੍ਹਾਂ ਦੇ ਮੈਚ ਜਿਹੜਾ ਹੁਣ ਕੋਈ 70 ਲੱਖ ਰੁਪਈਆ ਇਨਾਮ ਆ ਉੱਥੇ ਤੁਸੀਂ ਕੀ ਪਲੇਅਰ ਜਾਂ ਕੀ ਕਿੰਨੇ ਵੰਡੋਗੇ ਤੁਸੀਂ 14-15 ਪਲੇਅਰ ਹੁੰਦੇ ਨੇ ਉਹਨੂੰ ਕਿੰਨੇ ਕਿੰਨੇ ਦਿਓਗੇ ਦੱਸੋ ਗੱਡੀ ਦਾ ਖਰਚਾ ਉਹਦਾ ਆਪਣਾ ਇਹ ਉਹ ਕਰਕੇ ਕੀ ਕਰੋਗੇ ਕਮੋ ਬੇਸ਼ ਜਿਹੜੇ ਵੱਡੇ ਪਲੇਅਰ ਨੇ ਉਹਨਾਂ ਨੂੰ ਖੇਡਣ ਵਾਸਤੇ ਉਹਨਾਂ ਦੀ ਜ਼ਰੂਰੀਅਤ ਵੱਧ ਗਈਆਂ ਨੇ ਉਹਨਾਂ ਦੀ ਜ਼ਰੂਰੀਅਤ ਜ਼ਿਆਦਾ ਨੇ ਉਹਨਾਂ ਦੇ ਮਤਲਬ ਖਰਚੇ ਉਸ ਲੈਵਲ ਦੇ ਚਲੇ ਗਏ ਨੇ ਹੁਣ ਇੱਕ ਬੰਦਾ ਅਗਰ ਇੰਟਰਨੈਸ਼ਨਲ ਪਲੇਅਰ ਬੱਸ 'ਤੇ ਚੱਲ ਜਾਂਦਾ ਦੁਨੀਆ ਉਹ ਵੀ ਕਹਿੰਦੀ ਹੈ ਉਹ ਬੱਸ 'ਤੇ ਧੱਕੇ ਖਾਂਦਾ ਫਿਰਦਾ ਸੀ ਉਹ ਕਾਹਦਾ ਪਲੇਅਰ ਖੁਸ਼ ਨਹੀਂ ਹੈ ਕਿਸੇ ਕੁਛ ਵੀ ਨਹੀਂ ਨਾ ਅਸੀਂ ਲੇਕਿਨ ਸਾਨੂੰ ਸੋਚ ਬਦਲਣੀ ਪੈਣੀ ਹੈ ਮੇਰੇ ਭਰਾਵਾਂ ਨੂੰ ਕੁਛ ਗੱਲਾਂ ਮੇਰੀਆਂ ਬੁਰੀਆਂ ਲੱਗਣਗੀਆਂ ਲੇਕਿਨ ਸੋਚ ਨੂੰ ਚੇਂਜ ਕਰੋ ਨਾ ਜਿਹੜੇ ਸਾਡੇ ਖਿਡਾਉਣ ਵਾਲੇ ਵੀ ਨੇ ਸਾਡੇ ਖੇਡਣ ਵਾਲੇ ਵੀ ਨੇ ਉਹ ਬੰਦੇ ਨਹੀਂ ਮੈਚ ਖੇਡਦੇ ਉਹ ਨਹੀਂ ਖੇਡਦੇ ਇੰਝ ਨਹੀਂ ਕਰਦੇ ਜਿਹੜੇ ਵੱਡੇ ਮੈਚ ਹੁੰਦੇ ਨੇ ਜਿਨ੍ਹਾਂ ਦੇ ਪਤਾ ਹੁੰਦਾ ਬੰਦਿਆਂ ਨੂੰ ਵੀ ਇਹਨਾਂ ਦਾ ਇੱਥੇ ਨਿਜ਼ਾਮ ਸਹੀ ਆ ਉੱਥੇ ਪਲੇਅਰ ਵੱਡੇ ਜਾ ਕੇ ਖੇਡਦੇ ਨੇ ਅਸੀਂ ਸਾਰੇ ਖੇਡਦੇ ਹਾਂ ਉੱਥੇ ਤੁਸੀਂ ਵੇਖਦੇ ਹੀ ਹੋ ਜਿੰਨੇ ਵੱਡੇ ਪਲੇਅਰ ਹਾਂ ਵੱਡੇ ਪਲੇਅਰ ਵੱਡੇ ਮੈਚਾਂ 'ਤੇ ਜਾਂਦੇ ਨੇ ਜਿਹੜੇ ਹੁਣ ਛੋਟੇ ਮੈਚ ਨੇ ਉਹਨਾਂ ਦੇ ਵਿੱਚ ਹੁਣ ਛੋਟੇ ਬੱਚੇ ਨੇ ਮੁੰਡੇ ਨੇ ਉਹਨਾਂ ਨੂੰ ਵੀ ਹਾਂ ਹਰ ਮਤਲਬ ਮਜ਼ੇ ਤੋਂ ਇਲਾਵਾ ਵੀ ਜੀ ਹਰ ਜਗ੍ਹਾ 'ਤੇ ਖੇਡ ਵੀ ਨਹੀਂ ਸਕਦੇ ਨਾ ਹੁਣ ਪੂਰਾ ਪਾਕਿਸਤਾਨ ਦੀ ਜ਼ਿੰਮੇਵਾਰੀ ਤੁਹਾਡੇ ਸਿਰ ਹੋਏ ਹੁਣ ਵੇਖੋ ਪੂਰੇ ਪਾਕਿਸਤਾਨ ਸਰਦੀਆਂ ਦੇ ਵਿੱਚ ਗੁਜਰਾਤ ਪਿੰਡੀ ਇਸ ਏਰੀਏ 'ਚ ਮੈਚ ਹੁੰਦੇ ਨੇ ਉੱਧਰ ਵੀ ਜਾਣਾ ਪੈਂਦਾ ਸਰਦੀਆਂ ਦੇ ਵਿੱਚ ਗਰਮੀਆਂ ਦੇ ਵਿੱਚ ਲਾਹੌਰ ਵੀ ਮੁਲਤਾਨ ਵੀ ਕਰਾਚੀ ਵੀ ਹਰ ਜਗ੍ਹਾ ਮੈਚ ਹੁੰਦਾ ਉੱਧਰ ਵੀ ਜਾਣਾ ਪੈਂਦਾ ਸਰਦੀਆਂ ਗਰਮੀਆਂ ਦੇ ਵਿੱਚ ਮੈਚ ਹੁੰਦੇ ਨੇ ਝੰਗ ਵੀ ਮਤਲਬ ਕਿ ਲਈਏ ਵੀ ਇਸ ਸਾਈਡ 'ਤੇ ਵੀ ਹੁੰਦੇ ਨੇ ਉੱਧਰ ਵੀ ਜਾਣਾ ਪੈਂਦਾ ਸਰਦੀਆਂ ਗਰਮੀਆਂ ਦੇ ਵਿੱਚ ਮੈਚ ਹੁਣ ਵੇਖੋ ਫਿਰ ਬਾਹਰ ਆਊਟ ਆਫ ਕੰਟਰੀ ਵੀ ਜਾਣਾ ਉੱਥੇ ਵੀ ਖੇਡਣਾ ਉਹ ਕੌਂਟੀਆਂ ਵੀ ਖੇਡਣੀਆਂ ਪਾਕਿਸਤਾਨ 'ਚ ਫਿਰ ਡਿਪਾਰਟਮੈਂਟਾਂ ਦੇ ਮੈਚ ਵੀ ਖੇਡਣੇ ਫਿਰ ਕਈ ਜਗ੍ਹਾ 'ਤੇ ਮਿਸ ਹੋ ਜਾਂਦਾ ਬੰਦਾ ਅਤੇ ਇਸ ਲਈ ਇਹਨਾਂ ਚੀਜ਼ਾਂ ਨੂੰ ਨਹੀਂ ਲੈਣਾ ਚਾਹੀਦਾ ਇਹ ਵੇਖਣਾ ਚਾਹੀਦਾ ਕਿ ਯਾਰ ਇੱਕ ਬੰਦਾ ਸਾਡੇ ਮੁਲਕ ਨੂੰ ਰੀਪ੍ਰਜੈਂਟ ਕਰ ਰਿਹਾ ਅਤੇ ਮੁਸਲਸਲ ਇੱਕ ਅੱਛਾ ਕਰ ਰਿਹਾ ਰੀਪ੍ਰਜੈਂਟ ਲਗਾਤਾਰ ਹਾਂ ਲਗਾਤਾਰ ਇੱਕ ਲੰਬੀ ਅੱਛੀ ਅਤੇ ਫਿਰ ਇਹ ਵੇਖੋ ਜਿੱਥੇ ਉਹਦੀ ਜ਼ਰੂਰਤ ਪਈ ਉਹਨੇ ਉੱਥੇ ਖਲੋ ਕੇ ਆਪਣੀ ਜਾਨ ਦੀ ਵੀ ਕੁਰਬਾਨੀ ਦਿੱਤੀ ਹੈ ਆਪਣੇ ਆਪ ਦੀ ਵੀ ਕੁਰਬਾਨੀ ਦਿੱਤੀ ਹੈ ਇਹਨਾਂ ਚੀਜ਼ਾਂ ਨੂੰ ਵੇਖਣਾ ਚਾਹੀਦਾ ਇਹ ਨਹੀਂ ਵੇਖਣਾ ਚਾਹੀਦਾ ਕਿ ਉਹ ਸਾਡੇ ਮੈਚ 'ਤੇ ਨਹੀਂ ਆਇਆ ਅਤੇ ਉਹ ਬੁਰਾ ਹੋ ਗਿਆ ਜਾਂ ਉਹ ਸਾਡੇ ਮੈਚ ਨਹੀਂ ਖੇਡਦਾ ਅਤੇ ਬੁਰਾ ਹੋ ਗਿਆ ਨਹੀਂ ਇਹਨਾਂ ਚੀਜ਼ਾਂ ਨੂੰ ਛੱਡੋ ਤਾਂ ਆਪਣੀ ਜ਼ਾਤੀਆਤ ਤੋਂ ਉੱਤੇ ਨਿਕਲ ਕੇ ਸੋਚੋ ਜਦੋਂ ਤੁਸੀਂ ਜ਼ਾਤੀਆਤ ਤੋਂ ਉੱਤੇ ਹੋ ਕੇ ਸੋਚੋਗੇ ਤਾਂ ਤੁਸੀਂ ਆਪਣੀ ਜ਼ਾਤ ਦਾ ਨਹੀਂ ਸੋਚੋਗੇ ਅੱਗੇ ਤੁਸੀਂ ਕਿਸੇ ਦੀ ਜ਼ਾਤ ਦਾ ਸੋਚੋਗੇ ਕਿਸੇ ਦੇ ਵਾਸਤੇ ਸੋਚੋਗੇ ਅਤੇ ਜਦੋਂ ਇਨਸਾਨ ਕਿਸੇ ਵਾਸਤੇ ਸੋਚਦਾ ਨਾ ਫਿਰ ਅੱਲਾਹ ਤੁਹਾਡੇ ਲਈ ਸੋਚਦਾ ਅੱਲਾਹ ਤੁਹਾਡੇ ਲਈ ਸੋਚੇਗਾ ਅਤੇ ਮਤਲਬ ਕਿ ਸੋਚ ਸਕਦੇ ਜੇ ਕਿ ਉਹ ਤੁਹਾਡੇ ਲਈ ਬੁਰਾ ਸੋਚ ਸਕਦਾ ਕਦੀ ਵੀ ਨਾਊਜ਼ ਬਿਲ ਹੈ ਕਦੀ ਵੀ ਨਹੀਂ ਕਰ ਸਕਦੇ ਕਿ ਅੱਲਾਹ ਤੁਹਾਡੇ ਵਾਸਤੇ ਕੋਈ ਬੁਰਾ ਅਤੇ ਇਸ ਲਈ ਆਪਣਾ ਇਮਾਨ ਹੈ ਆਪਾਂ ਹਮੇਸ਼ਾ ਦੂਜਿਆਂ ਵਾਸਤੇ ਅੱਛਾ ਸੋਚਿਆ ਅੱਲਾਹ ਨੇ ਆਪਣੇ ਵਾਸਤੇ ਅੱਛਾ ਸੋਚਿਆ ਸ਼ੁਕਰ ਮਾਲਕ ਦੀ ਜ਼ਾਤ ਦਾ ਇਸ ਕਾਬਲ ਨਹੀਂ ਸਾਂ ਜਿੱਥੇ ਨਵਾਜ਼ਿਆ ਰੱਬ ਨੇ ਜਿੱਥੇ ਦਿੱਤਾ ਮੈਂ ਉਹਨਾਂ ਹਰ ਉਸ ਪਲੇਅਰ ਵਾਸਤੇ ਵੀ ਇਹ ਕਹਾਂਗਾ ਕਿ ਸਭ ਤੋਂ ਪਹਿਲੇ ਆਪਣੀ ਪੋਜ਼ਿਟਿਵ ਥਿੰਕਿੰਗ ਰੱਖੋ ਤੁਸੀਂ ਸਟਾਰਟਿੰਗ ਹੋ ਤੁਸੀਂ ਗਰਾਊਂਡ ਹੋ ਕਿਸੇ ਉਸਤਾਦ ਹੈ ਤੁਹਾਡਾ ਕੋਈ ਇੱਕ ਦਿਨ ਦਾ ਵੀ ਫਿਰ ਵੇਖੋ ਉਸਤਾਦਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਅਗਰ ਇੱਕ ਬੱਚਾ ਸਾਡਾ ਤਾਬੇਦਾਰ ਹੈ ਤਾਂ ਉਹਨੂੰ ਫਿਰ ਮਜ਼ੀਦ ਉਹਨੂੰ ਨੱਪਣਾ ਨਹੀਂ ਚਾਹੀਦਾ ਸਮਝਦੇ ਹੋ ਨਾ ਹਾਂ ਅਗਰ ਕਿਉਂਕਿ ਉਹ ਅਗਰ ਤੁਹਾਡੇ ਕੋਲ ਆਉਂਦਾ ਤਾਂ ਉਹਦੇ ਵੀ ਵਿਚਾਰੇ ਦੇ ਪਿੱਛੇ ਮਜਬੂਰੀਆਂ ਨੇ ਘਰ ਹੈ ਉਹਦਾ ਵੀ ਬੱਚੇ ਉਹ ਕਿਸੇ ਮਾਂ ਦਾ ਪੁੱਤਰ ਹੈ ਕਿਸੇ ਭੈਣ ਦਾ ਭਰਾ ਹੈ ਕਿਸੇ ਪਿਓ ਦਾ ਸਹਾਰਾ ਹੈ ਉਹ ਅਗਰ ਉਹ ਤੁਹਾਡੇ ਨਾਲ ਟੱਚ ਹੁੰਦਾ ਤਾਂ ਤੁਸੀਂ ਉਹਨੂੰ ਇਹ ਸਮਝੋ ਕਿ ਯਾਰ ਉਹ ਤੁਹਾਡੇ ਨਾਲ ਟੱਚ ਹੋਇਆ ਤਾਂ ਉਹਦੀ ਪਿੱਛੇ ਜ਼ਰੂਰੀਅਤ ਨੂੰ ਅਸੀਂ ਖਿਆਲ ਰੱਖਣਾ ਤੁਸੀਂ ਉਹਦੇ ਕੋਲ ਪੱਠੇ ਪਵਾਉਣ ਲੱਗ ਪਓ ਤੁਸੀਂ ਉਹਦੇ ਤੋਂ ਸਫਾਈਆਂ ਕਰਾਉਣ ਲੱਗ ਪਓ ਤੁਸੀਂ ਉਹਨੂੰ ਗੱਡੀ ਸਾਫ਼ ਕਰਨ 'ਤੇ ਰੱਖ ਲਓ ਇਹ ਵੀ ਕਦੀ ਨਹੀਂ ਇਹ ਵੀ ਨਹੀਂ ਸੋਚਣਾ ਚਾਹੀਦਾ ਅਤੇ ਪਲੇਅਰ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਇਹ ਨਹੀਂ ਸੋਚਣਾ ਚਾਹੀਦਾ ਅਗਰ ਤੁਸੀਂ ਘਰੋਂ ਅਫੋਰਡ ਕਰ ਸਕਦੇ ਹੋ ਤਾਂ ਫਿਰ ਤੁਸੀਂ ਕਲੱਬ 'ਚ ਰਹਿ ਕੇ ਤੁਸੀਂ ਉਸ ਜਗ੍ਹਾ 'ਤੇ ਰਹਿ ਕੇ ਤੁਸੀਂ ਟ੍ਰੇਨਿੰਗ ਕਰੋ ਤੁਸੀਂ ਆਪਣੇ ਵੇਖੋ ਉਸਤਾਦ ਕੋਈ ਘੋਲ ਕੇ ਤੁਹਾਨੂੰ ਨਹੀਂ ਪਿਆ ਦਿੰਦਾ ਕਿ ਉਹਨੇ ਗਲਾਸ ਰੱਖਿਆ ਆਪਣੇ ਕੋਲ ਅਤੇ ਉਹ ਤੁਹਾਨੂੰ ਘੋਲੇਗਾ ਅਤੇ ਤੁਹਾਨੂੰ ਪਿਆ ਦੇਗਾ ਅਤੇ ਤੁਸੀਂ ਪਲੇਅਰ ਬਣ ਜਾਓਗੇ ਅਤੇ ਸ਼ਾਰਟਕੱਟ ਜਿਹੜੇ ਬੰਦੇ ਇਸਤੇਮਾਲ ਕਰਦੇ ਨੇ ਉਹ ਹਮੇਸ਼ਾ 2 ਤੋਂ 4 ਸਾਲ ਖੇਡਦੇ ਨੇ ਵਰਲਡ ਦੇ ਵਿੱਚ ਦੁਨੀਆ ਪਲੇਅਰ ਉਹਨੂੰ ਹੀ ਮੰਨਦੀ ਜਿਹੜੀ 10 ਸਾਲ ਮੁਸਲਸਲ ਤਕਰੀਬਨ ਖੇਡਦਾ ਰਹੇ ਬਿਹਤਰੀਨ ਖੇਡਦਾ ਰਹੇ ਅਲਹਮਦੁਲਿਲਾ ਵਰਲਡ ਦੇ ਵਿੱਚ ਲੋਕ ਉਹਨੂੰ ਹੀ ਜਾਣਦੇ ਅੱਛਾ ਕਿ ਯਾਰ ਬੜੇ ਸਾਲ ਤੋਂ ਤੇ ਬੜਾ ਅੱਛਾ ਖੇਡਦਾ ਪਿਆ ਉਹਦੀ ਇੱਜ਼ਤ ਕੀਤੀ ਜਾਂਦੀ ਹੈ ਉਹਦਾ ਮਾਨ ਸਮਾਨ ਹੁੰਦਾ ਉਹਦੇ ਲੋਕ ਤਲੀਆਂ ਨਾਲ ਚੁੱਕਦੇ ਨੇ ਮੈਂ ਕਿਹੜਾ ਬੰਦਾ ਇਹ ਜਿਹੜਾ ਬੰਦਾ ਕਵੇ ਕਿ ਕਬੱਡੀ 'ਚ ਕੁਛ ਨਹੀਂ ਮੈਂ ਕਹਿੰਦਾ ਕਬੱਡੀ ਦੇ ਵਿੱਚ ਕਰੋੜਾਂ ਅਰਬਾਂ ਲੋਕਾਂ ਨੇ ਕਮਾਏ ਨੇ ਅਸੀਂ ਜ਼ਿੰਦਾ ਮਿਸਾਲ ਲੋਕ ਖੜੇ ਹਾਂ ਜਿਨ੍ਹਾਂ ਬੰਦਿਆਂ ਨੇ ਸਟੈਂਡ ਹੀ ਇਹਨਾਂ ਚੀਜ਼ਾਂ ਨੂੰ ਕੀਤਾ ਵਾਲਦਿਆਂ ਜਿਹੜੇ ਸਨ ਸਾਡੇ ਮੇਰੇ ਵਾਲਦ ਸਾਹਿਬ ਜਦੋਂ ਸਟਾਰਟਿੰਗ ਸੀ ਉਹਨਾਂ ਦੀ ਕੋਈ 36 ਏਕੜ ਜ਼ਮੀਨ ਸੀ 36 ਏਕੜ 'ਚੋਂ 4 ਭਰਾ ਸਨ ਅਤੇ 1 ਭੈਣ ਸੀ ਉਹ ਕੋਈ 6-6 ਕਿੱਲੇ ਆਏ 5-5, 6-6 ਕਿੱਲੇ ਉਹਨਾਂ 5-5, 6-6 ਕਿੱਲਿਆਂ ਨਾਲ ਕੁਛ ਨਹੀਂ ਸੀ ਬਣਦਾ ਫਿਰ ਅਲਹਮਦੁਲਿਲਾ ਅਸੀਂ ਉੱਠੇ ਅਸੀਂ ਆਪਣਾ ਨਿਜ਼ਾਮ ਇੱਕ ਐਸਾ ਕੀਤਾ ਕਿ ਸ਼ੁਕਰ ਮਾਲਕ ਦੀ ਜ਼ਾਤ ਦਾ ਬੜਾ ਅੱਛਾ ਕਰ ਲਿਆ ਹੁਣ ਸਾਰੀਆਂ ਚੀਜ਼ਾਂ ਦੱਸਣ ਨਾਲ ਫਿਰ ਲੋਕ ਸਮਝਦੇ ਕਿ ਸ਼ਾਇਦ ਪਤਾ ਨਹੀਂ ਹੋਣਾ ਆਪਣੇ ਆਪ ਅੱਲਾਹ ਦੀ ਬਿਹਤਰੀਨ ਵਾਫਰ ਅਲਹਮਦੁਲਿਲਾ ਔਰ ਤੁਸੀਂ ਅੱਗੇ ਬੈਠੇ ਦੱਸ ਰਹੇ ਮੇਰੇ ਨਾਲ ਗੱਲਾਂ ਕਰ ਰਹੇ ਸੀ ਕਿ ਮੈਂ ਬਹੁਤ ਸਾਰੇ ਬੱਚੇ ਕਫਾਲਤ ਕਰਨ ਰਿਹਾ ਵਾ ਇਹ ਸ਼ਫੀਕ ਮਤਲਬ ਜਿਹੜੀਆਂ ਅੱਲਾਹ ਤਾਲਾ ਦੀ ਰਹਿਮਤ ਵਾ ਨਾ ਉਸ ਬੰਦੇ ਦੇ ਹੁੰਦੀ ਆ ਜਿਹੜਾ ਆਵਾਮ ਦਾ ਸੋਚਦਾ ਲੋਕਾਂ ਦਾ ਸੋਚ ਬਿਲਕੁਲ ਇਸੇ ਤਰ੍ਹਾਂ ਜੀ ਬਿਲਕੁਲ ਇਸੇ ਤਰ੍ਹਾਂ ਆਪਣੇ ਕੋਲ ਜਿਹੜੇ ਜਿੰਨਾ ਕੁ ਹੋ ਸਕਦਾ ਆਪਾਂ ਕਰੀਏ ਦਾ ਭਾਈ ਜੀ
ਥੋੜਾ ਜਿਹਾ ਜ਼ਰਾ ਇੱਕ ਸਵਾਲ ਕਰੀਏ ਆਪਾਂ, ਤੁਸੀਂ ਦਸ ਦੇ ਤਕਰੀਬਨ 2009-10 ਤੋਂ ਸ਼ੁਰੂ ਕਰ ਰਹੇ ਹੋ ਕਬੱਡੀ, 15-16 ਸਾਲ ਹੋ ਗਏ ਅਲਹਮਦੁਲਿਲਾ। ਤੁਸੀਂ ਇਹ ਦੱਸੋ ਕਿ ਉਸ ਦੌਰ ਦੀ ਕਬੱਡੀ ਅਤੇ ਅੱਜ ਦੀ ਕਬੱਡੀ 'ਚ ਕੀ ਫਰਕ ਹੈ? ਯਾਰ ਉਸ ਦੌਰ ਦੀ ਕਬੱਡੀ ਦੇ ਵਿੱਚ ਨਾ ਮੈਂ ਜਦੋਂ ਸਟਾਰਟ ਲਿਆ ਸੀ ਨਾ, ਉਦੋਂ ਭਾਈ ਇਮਤਿਆਜ਼ ਹੋਣੀ, ਪਸ਼ਚਾਤ ਹੋਣੀ ਬਹੁਤ ਟ੍ਰੇਨਿੰਗ ਕਰਦੇ ਹੁੰਦੇ ਸਨ, ਅਸੀਂ ਵੀ ਨਾਲ ਉਨੀ ਟ੍ਰੇਨਿੰਗ ਹੀ ਕਰਨੀ, ਉਨਾ ਹੀ ਕਰਨਾ। ਹੁਣ ਥੋੜ੍ਹਾ ਜਿਹਾ ਜਿਹੜੇ ਮੁੰਡੇ ਸਾਡੇ ਆਏ ਨੇ ਉਹ ਟ੍ਰੇਨਿੰਗ ਤੋਂ ਥੋੜ੍ਹੇ ਜਿਹੇ ਘੱਟ ਨੇ, ਅਤੇ ਅਗਰ ਉਹ ਗਿਲਾ ਉਹਨਾਂ ਵੱਡਿਆਂ ਪਲੇਅਰਾਂ 'ਤੇ ਦੇਣ ਤਾਂ ਨਹੀਂ ਬਣਦਾ। ਹੁਣ ਥੋੜ੍ਹਾ ਜਿਹਾ ਨਾ ਸ਼ਾਰਟਕੱਟ ਇਸਤੇਮਾਲ ਕਰਨ ਲੱਗ ਪਏ ਨੇ ਲੋਕ, ਅਤੇ ਸ਼ਾਰਟਕੱਟ ਜਦੋਂ ਇਸਤੇਮਾਲ ਕਰਦੇ ਨੇ ਫਿਰ ਉਹ ਸੱਟਾਂ ਲਵਾਉਂਦੇ ਨੇ, ਫਿਰ ਉਹਨਾਂ ਦੇ ਮਸਲ ਪੁੱਲ ਹੁੰਦੇ ਨੇ, ਫਿਰ ਗੋਡੇ ਖਰਾਬ ਹੁੰਦੇ ਨੇ, ਅੱਲਾ ਮਾਫ਼ ਕਰੇ, ਫਿਰ ਇਹ ਚੀਜ਼ਾਂ ਹੁੰਦੀਆਂ ਨੇ। ਅਤੇ ਜਦੋਂ ਤੁਸੀਂ ਸ਼ਾਰਟਕੱਟ ਨਹੀਂ ਇਸਤੇਮਾਲ ਕਰੋਗੇ, ਥੋੜ੍ਹਾ ਜਿਹਾ ਲੌਂਗ ਟਰਮ ਜਿਹੜਾ ਬੰਦਾ ਟ੍ਰੇਨਿੰਗ ਕਰਕੇ ਗਰਾਊਂਡ 'ਚ ਆਉਂਦਾ ਨਾ, ਉਹ ਲੌਂਗ ਟਰਮ ਚੱਲਦਾ। ਜਿਹੜਾ ਬੰਦਾ ਰਾਤੀ ਸੌਂਦਾ ਸੁਬਹਾ ਉੱਠ ਕੇ ਤਾਂ ਪਲੇਅਰ ਬਣਦਾ ਨਾ, ਉਹ ਸ਼ਾਰਟ ਹੀ ਆਉਂਦਾ। ਉੱਥੋਂ ਤੁਹਾਡੀ ਜ਼ਿੰਦਗੀ 'ਚ ਵੀ ਕਈ ਆਏ ਹੋਣਗੇ, ਆਏ ਉੱਪਰ ਨੂੰ ਅਤੇ ਉਵੇਂ ਹੀ ਥੱਲੇ ਚੱਲ ਗਏ, ਅਤੇ ਇਸੇ ਲਈ ਨਾ ਸ਼ਾਰਟਕੱਟ ਨਾ ਇਸਤੇਮਾਲ ਕਰੋ। ਮਤਲਬ ਉਹ ਜਿਹੜਾ ਤੁਸੀਂ ਦੇਖਦੇ ਕਿ ਜਿਹੜਾ ਸ਼ਾਰਟਕੱਟ ਇਸਤੇਮਾਲ ਕਰਦੇ ਪਲੇਅਰ ਇਹ ਨੀਗਾ, ਬਾਕੀ ਕੁਛ ਮਤਲਬ ਬਿਹਤਰੀ ਆਈ ਕਬੱਡੀ ਵਿੱਚ? ਹਾਂਜੀ, ਕਬੱਡੀ 'ਚ ਬਹੁਤ ਬਿਹਤਰੀ ਆਈ ਹੈ। ਕਬੱਡੀ ਜ਼ਮੀਨ ਅਸਮਾਨ ਦਾ ਫਰਕ ਆਇਆ। ਕਬੱਡੀ ਨੂੰ ਪਲੇਅਰਾਂ ਨੂੰ ਇੱਜ਼ਤ ਕ੍ਰਿਕਟ ਦੇ ਬਰਾਬਰ, ਪਲੇਅਰਾਂ ਦੇ ਬਰਾਬਰ ਮਿਲਣ ਲੱਗ ਪਈ ਹੈ। ਲੋਕ ਇੰਸਪਾਇਰ ਹੁੰਦੇ ਨੇ, ਲੋਕ ਯੂਨੀਵਰਸਿਟੀਆਂ ਕਾਲਜਾਂ 'ਚ ਬੁਲਾਉਂਦੇ ਨੇ, ਲੋਕ ਆਪਣੇ ਬੱਚਿਆਂ ਨੂੰ ਦੱਸਦੇ ਨੇ ਕਿ ਇਹ ਕਬੱਡੀ ਦਾ ਪਲੇਅਰ ਜਿਨ੍ਹਾਂ ਨੇ ਸਾਡੇ ਵਾਸਤੇ, ਮੁਲਕ ਵਾਸਤੇ ਇਹ ਕੰਮ ਕੀਤਾ। ਅਸੀਂ ਜਾਣਦੇ ਹਾਂ, ਅਸੀਂ ਜਾ ਕੇ ਆਪਣਾ ਦੱਸੀਦਾ, ਅਸੀਂ ਆਪਣਾ ਦੱਸੀਦਾ ਕਿ ਅਸੀਂ ਜੁੱਤੀ ਕਿਹੜੀ ਪਾਈ, ਅਸੀਂ ਕੱਪੜੇ ਕਿਹੜੇ ਪਾਏ, ਅਸੀਂ ਘੜੀ ਕਿਹੜੀ ਪਾਈ, ਅਸੀਂ ਕਿਹੜਾ ਕੁਛ ਪਾਇਆ। ਲੋਕ ਇਹਨਾਂ ਚੀਜ਼ਾਂ ਨੂੰ ਨੋਟ ਕਰਦੇ ਨੇ। ਜੇ ਇੱਥੇ ਹੁਣ ਦੱਸਣ ਲੱਗ ਪਈ ਹੈ ਤਾਂ ਲੋਕਾਂ ਦੇ ਇਸ ਚੀਜ਼ 'ਚ ਵੀ ਮਾਇੰਡ ਜਾਣਾ ਕਿ ਇਹ ਘੜੀਆਂ ਅਤੇ ਕੱਪੜੇ ਦੱਸਣਾ, ਨਹੀਂ ਯਾਰ ਤੁਸੀਂ, ਮੈਂ ਤੁਹਾਨੂੰ ਅੱਗੇ ਸ਼ੁਰੂ 'ਚ ਮੈਂ ਕਿੰਨਾ ਵੱਡਾ ਲੈਕਚਰ ਦਿੱਤਾ, ਹਾਂ ਕਿ ਤੁਸੀਂ ਆਪਣਾ ਸਾਫ਼ ਸੁਥਰੇ ਰਹੋਗੇ ਅਤੇ ਉਹਦੇ ਵਿੱਚ ਸਫਾਈ ਨਿਸਫ ਇਮਾਨ ਹੈ, ਅਤੇ ਤੁਸੀਂ ਅੱਛਾ ਪਹਿਨੋਗੇ, ਅੱਛਾ ਪਾਓਗੇ। ਅਤੇ ਮੈਂ ਹੁਣ ਮਤਲਬ ਮੈਂ ਵੇਖ ਕੇ ਕਈ ਬੰਦੇ ਮੈਨੂੰ ਇੰਸਪਾਇਰ ਹੋਏ ਨੇ, ਪਲੇਅਰ ਮੇਰੇ ਕਈ ਐਸੇ ਪਾਕਿਸਤਾਨ ਦੇ ਨੇ ਮਾਸ਼ਾਅੱਲਾ, ਜਿਨ੍ਹਾਂ ਨੇ ਘੜੀ ਪਾਉਣੀ ਸ਼ੁਰੂ ਕੀਤੀ ਹੈ। ਮੈਨੂੰ ਸ਼ੁਰੂ ਤੋਂ ਘੜੀਆਂ ਦਾ ਸ਼ੌਕ ਸੀ, ਜੋ ਸਕੂਲ 'ਚ ਪੜ੍ਹਦਾ ਸੀ ਉਦੋਂ ਵੀ। ਤੁਹਾਡੇ ਕਿਹੜੀ ਕਿਹੜੀ ਘੜੀਆਂ ਕੀ ਗੱਲ ਹੋਈ? ਮੇਰੇ ਕੋਲ ਸਾਰੀਆਂ ਹੀ ਹੈ ਜੀ। ਕਿਹੜੀ ਕਿਹੜੀ? ਮੇਰੇ ਕੋਲ ਅਲਹਮਦੁਲਿਲਾ ਮਤਲਬ ਕਿ 10 ਲੱਖ ਤੱਕ ਦਾ ਵੀ ਘੜੀ ਆਈ ਹੈ, ਮਤਲਬ ਹੈ ਨਾ ਸਾਰੀ, 4 ਲੱਖ ਦੀ ਵੀ ਹੈ। ਮਤਲਬ ਕਿ ਮੇਰੇ ਦੋਸਤ ਆ ਬਾਬਾ ਨੂੰ, ਮੇਰੇ ਕੋਲ ਜਿਹੜੇ ਦੋ ਸਾਹਿਬਾਬ ਨੇ ਬਾਹਰੋਂ, ਉਹਨਾਂ ਸਾਰਿਆਂ ਨੂੰ ਇਸ ਚੀਜ਼ ਦਾ ਇਲਮ ਹੈ, ਇਹਨੂੰ ਘੜੀਆਂ ਦਾ ਸ਼ੌਕ ਆ। ਉਹ ਫਿਰ ਹਾਂਜੀ, ਉਹ ਮੈਨੂੰ ਕਈ ਫਿਰ ਬੇਲੀ ਜਿਹੜੇ ਬਾਹਰ ਰਹਿੰਦੇ ਨੇ ਦੁਬਈ, ਆਪਣੇ ਕੈਨੇਡਾ, ਅਮੈਰੀਕਾ, ਆਸਟ੍ਰੇਲੀਆ, ਉਹ ਬੰਦੇ ਫਿਰ ਅੱਛੀ ਚੀਜ਼ ਭੇਜਦੇ ਨੇ ਕਿ ਪਿਆਰ ਦਾ ਇਜ਼ਹਾਰ, ਹਾਂ ਪਿਆਰ ਦਾ ਇਜ਼ਹਾਰ ਕਰਦੇ। ਅੱਛੀ, ਤੁਸੀਂ ਇੱਕ ਦੇਖੋ, ਤੁਸੀਂ ਇੱਕ ਸੈਲੀਬ੍ਰਿਟੀ ਹੋ, ਹਾਂਜੀ ਹਾਂਜੀ, ਠੀਕ ਆ, ਉਸ ਤੋਂ ਬਾਅਦ ਤੁਸੀਂ ਹੀਰੋ ਬਾਕੀ, ਅਲਹਮਦੁਲਿਲਾ, ਠੀਕ ਹੈ ਨਾ। ਔਰ ਜਦੋਂ ਤੁਹਾਡੇ ਨਾਲ ਪਿਆਰ ਕਰਨਾ ਵਾ, ਉਹਨਾਂ ਨੂੰ ਫਖਰ ਹੋਣਾ ਵਾ ਕਿ ਯਾਰ ਮੈਂ ਕਿਸੇ ਮਾੜੇ ਬੰਦੇ ਨੂੰ ਜਾਂ ਗਲਤ ਬੰਦੇ ਨੂੰ ਕੋਈ ਚੀਜ਼ ਨਹੀਂ ਕਰਦਾ, ਬਿਲਕੁਲ ਗਲਤ ਬੰਦੇ ਨੂੰ ਨਹੀਂ ਭੇਜ ਰਿਹਾ, ਬਿਲਕੁਲ ਇਸੇ ਤਰ੍ਹਾਂ, ਹਾਂਜੀ ਉਹ ਫਿਰ ਉਹਨਾਂ ਨੂੰ ਇਸ ਚੀਜ਼ ਦਾ ਇਲਮ ਹੁੰਦਾ। ਫਿਰ ਇਸੇ ਲਈ ਮੈਂ ਇਹਨਾਂ ਮੁੰਡਿਆਂ ਨੂੰ ਵੀ, ਆਪਣੇ ਜਿੰਨੇ ਵੀ ਸਾਡੇ ਆ ਕਬੱਡੀ ਦੇ ਪਲੇਅਰ, ਮੈਂ ਇਹਨਾਂ ਸਾਰਿਆਂ ਨੂੰ ਇਹੀ ਕਹਿੰਦਾ ਹੁੰਦਾ ਕਿ ਸਾਫ਼ ਸੁਥਰੇ ਬਣ ਕੇ ਰਹੋ, ਲਾਜ਼ਮ ਨਹੀਂ ਕਿ ਕੱਪੜੇ ਨਵੇਂ ਹੀ ਪਾਓ, ਤੁਸੀਂ ਵੈਸੇ ਨਹਾ ਧੋ ਕੇ ਆਪਣਾ, ਤੁਹਾਡਾ ਤੁਹਾਨੂੰ ਵੇਖਣ ਵਾਲੇ ਲੋਕ ਜਿਹੜੇ ਇੱਥੇ ਨੇ ਉਹ ਇਹ ਨਾ ਸਮਝਣ ਕਿ ਯਾਰ ਤੁਹਾਡੀ ਕਬੱਡੀ ਵਾਲੇ ਮੁੰਡੇ ਨੇ ਜੀ, ਅਤੇ ਉਹ ਅੱਛਾ, ਉਹ ਐਵੇਂ ਹੀ ਫਿਰਦੇ ਨੇ, ਹਾਂ ਕੱਛੇ ਪਾਈ ਫਿਰਦੇ ਨੇ, ਅਤੇ ਚੱਪਲਾਂ ਪਾਈ ਫਿਰਦੇ ਨੇ, ਨਹੀਂ ਇੱਥੇ ਬੱਚੀਆਂ ਵੀ ਨੇ, ਸਾਡੀਆਂ ਭੈਣਾਂ ਵੀ ਨੇ, ਸਾਰਾ ਨਿਜ਼ਾਮ ਜਿੱਦਾਂ ਲਾਲਾ ਜਾਬਰ ਨੇ ਮਾਸ਼ਾਅੱਲਾ ਬੜਾ ਸਟਾਈਲ ਸਟੋਰੀ, ਮਾਸ਼ਾਅੱਲਾ ਸਾਰੇ। ਉਸ ਤੋਂ ਇਲਾਵਾ ਵੀ ਕਈ ਮੁੰਡੇ ਸਾਡੇ ਰਾਜਪੂਤ ਬਹੁਤ ਅੱਛੇ ਸਟਾਈਲਿਸ਼, ਹਾਂ ਮੁੰਡੇ ਸਾਡੇ ਹੁਣ ਵੇਖੇ ਸਾਰੇ ਮੁੰਡੇ ਮਾਸ਼ਾਅੱਲਾ ਬੜੇ ਅੱਛੇ ਨੇ, ਅਤੇ ਅੱਲਾ ਇਹਨਾਂ ਨੂੰ ਜ਼ਿੰਦਗੀ ਦੇ ਸੇ, ਪਿਆਵਾ ਤੁਹਾਨੂੰ ਲੱਗਦਾ ਬਹੁਤ ਜ਼ਿਆਦਾ ਫਰਕ ਪਿਆ ਹੋ ਗਿਆ। ਪਸ਼ਫੀਕ, ਤੁਸੀਂ ਇਹ ਦੇਖੋ ਕਿ ਤੁਸੀਂ ਮਾਸ਼ਾਅੱਲਾ ਬਹੁਤ ਸਾਰੇ ਲੋਕਾਂ ਦੇ ਆਈਡੀਅਲ ਹੋ, ਤੁਹਾਡਾ ਕਿਹੜਾ ਆਈਡੀਅਲ ਆ? ਕਿਉਂਕਿ ਮੈਂ ਜਦੋਂ ਸਵਾਲ ਕਰਦਾ ਵਾਂ, ਪਾਕਿਸਤਾਨੀ ਪਲੇਅਰ ਹੁੰਦੇ ਲੇਕਿਨ ਇੰਡੀਅਨ ਪਲੇਅਰ ਉਹਦੇ 'ਚ ਹੁੰਦੇ ਆ, ਤੁਹਾਡਾ ਪਾਕਿਸਤਾਨੀ ਪਲੇਅਰ ਵੀ ਕਿਹੜਾ ਆਈਡੀਅਲ ਔਰ ਇੰਡੀਅਨ ਨੂੰ ਕੋਈ ਪਲੇਅਰ ਆਈਡੀਅਲ? ਯਾਰ ਆਪਾਂ ਜੇ ਮੈਂ ਤੁਹਾਨੂੰ ਯਕੀਨ ਮੰਨਜਾ, ਤੁਹਾਨੂੰ ਸਹੀ ਗੱਲ ਦੱਸਾਂ, ਇਹ ਨਹੀਂ ਕਿ ਮੈਂ ਹੁਣ ਗੱਲ ਕਰ, ਆਪਣਾ ਇਮਤਿਆਜ਼ ਆਲਮ ਆਈਡੀਅਲ ਸੀ, ਬੜਾ ਵੱਡਾ ਪਲੇਅਰ ਹੋਇਆ, ਹਾਂਜੀ ਉਹਦੇ ਨਾਲ ਆਪਣੀ ਮੁਹੱਬਤ ਵੀ ਸੀ। ਅਤੇ ਅਗਰ ਉਸ ਤੋਂ ਬਾਅਦ ਆਪਾਂ ਕਿਸੇ ਨੂੰ ਇੰਸਪਾਇਰ ਹੋਏ ਕਿਸੇ ਤੋਂ, ਤਾਂ ਉਹ ਬਾਬਰ ਗੁੱਜਰ ਆ, ਬਾਬਰ ਗੁੱਜਰ, ਹਾਂ ਪ੍ਰਿੰਸ ਆਫ ਪਾਕਿਸਤਾਨ। ਇਹਨਾਂ ਦੋ ਬੰਦਿਆਂ ਨਾਲ ਆਪਣਾ ਮਤਲਬ, ਇਹਨਾਂ ਬੰਦਿਆਂ ਨੂੰ ਆਪਾਂ ਆਪਣਾ ਆਈਡੀਅਲ ਮੰਨਦੇ ਹਾਂ, ਅਤੇ ਇਹਨਾਂ ਬੰਦਿਆਂ ਨਾਲ ਫਿਰ ਆਪਣਾ ਪਸ਼ਚਾਤ ਹੈ, ਉਹ ਬੜਾ ਵੱਡਾ ਪਲੇਅਰ ਹੋਇਆ ਆਪਾਂ, ਹਾਂਜੀ ਬਾਬਰ ਗੁੱਜਰ ਜਿਹਨੂੰ, ਹਾਂਜੀ ਹਾਂਜੀ, ਉਹ ਵੀ ਬੜਾ ਅੱਛਾ ਪਲੇਅਰ ਹੈ, ਅਤੇ ਉਹਨਾਂ ਦਾ ਵੀ ਇੱਕ ਮਤਲਬ ਖੂਨਖਾਰੀ ਵਾਲੇ ਤਰੀਕੇ ਨਾਲ ਖੇਡਦੇ ਸੀ, ਉਹ ਵੀ ਮਰਨ ਮਰਾਉਣ ਕਰਦੇ ਸੀ ਹਰ ਮੈਚ ਦੇ ਵਿੱਚ। ਅਤੇ ਵੇਖੋ ਇਹੀ ਪਲੇਅਰਾਂ ਦੀ ਖਾਸੀਅਤ ਹੁੰਦੀ ਹੈ ਕਿ ਜਿੱਤ ਵਾਸਤੇ ਖੇਡਣਾ, ਸਿਰ ਦੀ ਬਾਜ਼ੀ ਲਾਜ਼ਮੀ ਜਿਹਨੂੰ ਕਹਿੰਦੇ। ਹਾਂਜੀ ਹਾਂਜੀ, ਪਸ਼ਫੀਕ ਇਹ ਤਾਂ ਚਲੋ ਇਹ ਪਲੇਅਰ ਹੋ ਗਏ ਤੁਹਾਡੇ। ਅੱਛਾ, ਜਿਹੜੇ ਤੁਹਾਡਾ ਕੋਈ ਐਸਾ ਪਲੇਅਰ ਜਿਹੜਾ ਹੈਗਾ ਵਾ, ਜਿਹੜਾ ਮਤਲਬ ਤੁਹਾਡਾ ਦੋਸਤ ਹੋਵੇ, ਜਿਹੜਾ ਤੁਹਾਨੂੰ ਕਹੇ ਯਾਰ ਕਬੱਡੀ ਦੇ ਵਿੱਚ ਨਾ ਮੇਰਾ ਇਹ ਬੇਲੀ ਆ, ਮੇਰਾ ਜਿਗਰ ਆ, ਮੇਰਾ ਭਰਾ ਵਾ ਕਬੱਡੀ ਦੀ ਦੁਨੀਆ ਦੇ ਵਿੱਚ, ਸਭ ਨੂੰ ਪਿਆਰ ਕਰਦੇ ਹੋ? ਹਾਂਜੀ, ਮੇਰੇ ਵਾਸਤੇ ਸਾਰੇ ਇੱਕੋ ਜਿਹੇ ਨੇ, ਬਲ ਆਪਣਾ ਅਗਰ ਇਸ ਟਾਈਮ
ਅੱਛੀ ਮੁਹੱਬਤ ਹੈ ਲਾਗੇ ਕਰਕੇ ਕਹਿ ਰਹੇ ਨਹੀਂ ਨਹੀਂ ਲਾਗੇ ਕਰਕੇ ਨਹੀਂ ਆਪਾਂ ਵੈਸੇ ਵੀ ਇੰਟਰਵਿਊ ਹਾਂ ਸਭ ਨੂੰ ਪਤਾ ਉਹਦੇ ਨਾਲ ਵੀ ਮੁਹੱਬਤ ਹੈ ਆਪਣੇ ਬਿਲਾਲ ਗਿੱਲ ਹੋਣੀ ਨੇ ਆਪਣੇ ਦੂਸਰੇ ਨੇ ਜਾਬਰ ਹੋਣੀ ਨੇ ਮੁੰਡੇ ਆਪਣੇ ਉਸ ਤੋਂ ਇਲਾਵਾ ਆਪਣੇ ਕੋਲ ਆਰਫ ਹੈ ਉਸ ਤੋਂ ਇਲਾਵਾ ਉਮਰ ਮੁੰਡਾ ਸਾਰੇ ਮਤਲਬ ਕਿ ਜਿੰਨੇ ਵੀ ਤੁਸੀਂ ਕਹਿ ਸਕਦੇ ਕਲੀਮੁੱਲਾ ਸਾਰੇ ਮਤਲਬ ਕਿ ਸਾਡੇ ਆਸ ਤੁਸੀਂ ਕਰ ਜਿਹੜਾ ਅੱਛਾ ਖੇਲਦਾ ਵਾ ਤੁਸੀਂ ਉਹਨੂੰ ਲਾਈਕ ਕਰਦੇ ਹਾਂਜੀ ਜਿਹੜਾ ਵੀ ਅੱਛਾ ਖੇਲਦਾ ਅਲਹਮਦੁਲਿਲਾ ਜੀ ਉਹਦੇ ਨਾਲ ਆਪਣੀ ਮੁਹੱਬਤ ਹੈ ਠੀਕ ਹੋ ਗਿਆ ਭਾਜੀ ਜਿਹੜੀ ਤੁਸੀਂ ਆ ਜੁਆਇਨ ਕੀਤਾ ਵਾਪਡਾ ਨੂੰ ਕਿਹੜੀ ਸਨ ਵਿੱਚ ਕੀਤਾ ਔਰ ਕਿਹੜਾ ਵਸੀਲਾ ਬਣਿਆ ਤੁਹਾਨੂੰ ਵਾਪਡਾ ਲਿਆਉਣ ਵਾਲਾ ਮੈਂ ਜੀ 2010 ਚ ਜੁਆਇਨ ਕੀਤਾ ਵਾ ਵਾਪਡਾ ਅੱਛਾ ਤੇ ਵਸੀਲਾ ਬਣਿਆ ਸ਼ਾਹਦ ਇਕਬਾਲ ਜੱਟ ਮੈਪਕੋ ਕੋਚ ਉਹ ਬਣਿਆ ਉਹ ਇੰਝ ਬਣਿਆ ਕਿ ਇੱਕ ਕੱਪ ਹੋਇਆ ਮੈਂ ਏਅਰਫੋਰਸ ਦੇ ਵੱਲੋਂ ਖੇਡਿਆ ਵੈਸੇ ਜਿਵੇਂ ਫੜ ਤੜ ਕੇ ਨਹੀਂ ਖੜਾਉਂਦੇ ਅਤੇ ਉਹ ਮੈਂ ਬੜਾ ਅੱਛਾ ਖੇਡਿਆ ਉਹ ਫਾਈਨਲ ਹੋ ਗਿਆ ਸਾਡਾ ਇਹਨਾਂ ਨਾਲ ਵਾਪਡਾ ਨਾਲ ਉਹ ਵਾਪਡਾ ਦੇ ਫਾਈਨਲ ਦੇ ਵਿੱਚ ਮੇਰੇ 'ਤੇ ਸਿਰਫ ਇੱਕ ਜੱਫਾ ਸੀਗਾ ਉੱਥੋਂ ਹੀ ਫਿਰ ਮੈਨੂੰ ਤਾਂ ਪਤਾ ਵੀ ਨਹੀਂ ਸੀ ਅਤੇ ਚੌਰੀ ਮੁਹੰਮਦ ਹੁਸੈਨ ਸਾਹਿਬ ਸਾਡੇ ਕੋਚ ਜਿਹੜੇ ਉਹ ਪਤਾ ਵੀ ਨਹੀਂ ਸੀ ਇਹਨਾਂ ਨੇ ਆਰਡਰ ਉਡਰ ਕਰਾ ਕੇ ਘਰ ਭੇਜ ਦਿੱਤੇ ਮੇਰੇ ਕੋਲ ਸਿਰਫ ਇਹਨਾਂ ਨੇ ਆਈ ਟੀ ਕਾਰਡ ਹੋ ਗਿਆ ਉਹ ਮੇਰੇ ਚਾਚੇ ਦਾ ਇੱਕ ਮੁੰਡਾ ਉਹਨੇ ਕਿਹਾ ਯਾਰ ਤੂੰ ਵਾਪਡਾ 'ਚ ਅਪਲਾਈ ਕੀਤਾ ਮੈਂ ਕਿਹਾ ਨਹੀਂ ਉਹਨੇ ਕਹਿੰਦਾ ਤੇਰੇ ਆਰਡਰ ਘਰ ਆਏ ਆ ਜਦੋਂ ਵਾਪਡਾ ਜਿਸ ਦਿਨ ਜਾ ਕੇ ਦੇਣਾ ਮੈਡੀਕਲ ਮੈਂ ਕਿਹਾ ਯਾਰ ਪਤਾ ਨਹੀਂ ਫਿਰ ਮੈਂ ਸ਼ਾਹ ਸਭ ਭਾਈ ਸ਼ਾਹ ਨੂੰ ਫੋਨ ਕੀਤਾ ਉਹਨੇ ਕਿਹਾ ਵੀ ਹਾਂ ਤੇਰੇ ਵਾਪਡਾ 'ਚ ਆਰਡਰ ਕਰਵਾਏ ਆ ਤੂੰ ਇੰਨਾ ਕਰਕੇ ਆ ਕਰਵਾਏ ਭਾਜੀ ਉਹਨਾਂ ਨੇ ਹੀਰੇ ਨੂੰ ਪਛਾਣ ਲਿਆ ਬਸ ਇਵੇਂ ਹੀ ਸਮਝ ਲਓ ਜੀ ਉਹਨਾਂ ਨੇ ਤਰਾਸ਼ਿਆ ਤਰਾਸ਼ ਕੇ ਹੀਰਾ ਬਣਾਇਆ ਸਹੀ ਹੋ ਗਿਆ ਹਾਂਜੀ ਅੱਛਾ ਭਾਅ ਸ਼ਫੀਕ ਤੁਸੀਂ ਓਪਨ ਕਬੱਡੀ ਵੀ ਖੇਡਦੇ ਜਿਹਨੂੰ ਚਾਂਟਾਂ ਵਾਲੀ ਕਬੱਡੀ ਖੇਡ ਹਾਂਜੀ ਹਾਂਜੀ ਫ੍ਰੀ ਸਟਾਈਲ ਬਿਲਕੁਲ ਫ੍ਰੀ ਸਟਾਈਲ ਜਿਹੜੀ ਹੈਗੀ ਆ ਉਹਦੇ ਵਿੱਚ ਤੇ ਇਹਦੇ ਵਿੱਚ ਡਿਫਰੈਂਸ ਹਰ ਬੰਦੇ ਨੂੰ ਪਤਾ ਹੈਗਾ ਵਾ ਹਾਂਜੀ ਬਿਲਕੁਲ ਉਹਦਾ ਇੱਕ ਜਿਹੜਾ ਹੈਗਾ ਵਾ ਇਹ ਕਹਿ ਸਕਦੇ ਮੈਕਨਿਜ਼ਮ ਉਹ ਹੋਰ ਆ ਇਹਦਾ ਹੋਰ ਆ ਤੁਹਾਡੀ ਫੇਵਰਟ ਕਿਹੜੀ ਆ ਸਰਕਲ ਕਬੱਡੀ ਆ ਜਾਂ ਉਹ ਵੇਖੋ ਜੀ ਸਾਡੀ ਰੋਜ਼ੀ ਰੋਟੀ ਹੈ ਸਰਕਲ ਕਬੱਡੀ ਨਾਲ ਅੱਛਾ ਰੋਜ਼ੀ ਰੋਟੀ ਤੋਂ ਬਾਅਦ ਅਗਰ ਅਸੀਂ ਦੂਸਰੇ ਪੈਸੇ ਅਗਰ ਪੈਸਿਆਂ ਦੀ ਗੱਲ ਕਰਦੇ ਹਾਂ ਤਾਂ ਉਹ ਸਾਡਾ ਫ੍ਰੀ ਸਟਾਈਲ ਵੀ ਹੈ ਕਿਉਂਕਿ ਪਾਕਿਸਤਾਨ ਦੇ ਵਿੱਚ ਅਗਰ ਤੁਸੀਂ ਕਹਿੰਦੇ ਹੋ ਤਾਂ ਤਕਰੀਬਨ ਕੋਈ 70% ਫ੍ਰੀ ਸਟਾਈਲ ਖੇਡੀ ਜਾਂਦੀ ਹੈ ਇੱਕ ਫੈਸਲਾਬਾਦ ਅਤੇ ਸਾਹੀਵਾਲ ਦੇ ਵਿੱਚ ਸਾਡੇ ਨਾ ਸਰਕਲ ਕਬੱਡੀ ਖੇਡੀ ਜਾਂਦੀ ਹੈ ਜਾਂ ਅਸੀਂ ਜਿੱਥੇ ਕਿਤੇ ਵੱਡੇ ਮੈਚ ਖੇਡਣੇ ਹੋਣ ਉਹ ਖੇਡੇ ਬਾਕੀ 70% ਇਹੀ ਹੈ ਹੁਣ ਵੇਖੋ ਪੂਰੇ ਪਾਕਿਸਤਾਨ ਦੇ ਵਿੱਚ ਹਰ ਜਗ੍ਹਾ 'ਤੇ ਇਹੀ ਹੋਵੇ ਅਤੇ ਫਿਰ ਉਹ ਹਰ ਬੰਦੇ ਦਾ ਇਹੀ ਹੋਵੇ ਕਿ ਯਾਰ ਸ਼ਫੀਕ ਚਿਸ਼ਤੀ ਨੂੰ ਬੁਲਾਓ ਜਾਂ ਸਜਾਦ ਗੁਜਰ ਬੁਲਾਓ ਜਾਂ ਅਕਮਲ ਡੋਗਰ ਬੁਲਾਓ ਜਾਂ ਮਤਲਬ ਬੁਲਾਓ ਅਤੇ ਉਹ ਫਿਰ ਪੂਰੇ ਪਾਕਿਸਤਾਨ ਦੇ ਕਿੰਨੇ ਇੱਕ ਦਿਨ 'ਚ ਕਿੰਨੇ ਕੁ ਜਗ੍ਹਾ 'ਤੇ ਅਸੀਂ ਜਾ ਸਕਦੇ ਹਾਂ ਅਤੇ ਫਿਰ ਜਿਹੜੇ ਸਾਡੇ ਆਪਣੇ ਵੱਡੇ ਮੈਚ ਹੁੰਦੇ ਨੇ ਸਰਕਲ ਦੇ ਉਹ ਖੇਡੀ ਦੇ ਬਾਕੀ ਜਿਹੜੇ ਨੇ ਕੁਛ ਇਗਨੋਰ ਕਰ ਦਈਦੇ ਨੇ ਕਿਉਂਕਿ ਉਹ ਫਿਰ ਬਾਕੀ ਅਗਰ ਜੇ ਕੋਈ ਗੱਲ ਕਰੀਏ ਤੇ ਜਿਹੜੇ ਸਾਡੇ ਨਵੇਂ ਪਲੇਅਰ ਨੇ ਜਾਂ ਦੂਸਰੇ ਖੇਡਣ ਵਾਲੇ ਪਲੇਅਰ ਨੇ ਸਰਕਲ ਸਟਾਈਲ ਵਾਲੇ ਵੀ ਬੱਚੇ ਮੁੰਡੇ ਜਿਹੜੇ ਸਾਡੇ ਪਲੇਅਰ ਨੇ ਉਹ ਵੀ ਖੁੱਲੀ ਵੀ ਖੇਡਦੇ ਨੇ ਉਹ ਸਰਕਲ ਵੀ ਖੇਡਦੇ ਨੇ ਇਹ ਨਿਜ਼ਾਮ ਇੰਝ ਹੀ ਚੱਲਦਾ ਰਹਿਣਾ ਸਾਰੀ ਉਮਰ ਚੱਲਿਆ ਐਵੇਂ ਚੱਲਦਾ ਰਹਿਣਾ ਚਿਸ਼ਤੀ ਸਾਹਿਬ ਜਿਹੜਾ ਤੁਸੀਂ ਥੋੜ੍ਹੀ ਪ੍ਰਮੋਟਰਾਂ ਦੀ ਗੱਲ ਕਰੀਏ ਇੰਟਰਨੈਸ਼ਨਲ ਜਿਹੜੇ ਪ੍ਰਮੋਟਰ ਹੈਗੇ ਆ ਜਾਂ ਜਿਹੜੇ ਇੰਡੀਅਨ ਪ੍ਰਮੋਟਰ ਜਿਹੜੇ ਚੜ੍ਹਦੇ ਪੰਜਾਬ ਦੇ ਇੰਡੀਅਨ ਨੂੰ ਮੈਂ ਜ਼ਿਆਦਾ ਨਹੀਂ ਇਸ ਤੋਂ ਪ੍ਰਮੋਟ ਕਰਦਾ ਜਿਆਦਾ ਕਹਿੰਦਾ ਕਿ ਮੈਨੂੰ ਚੜ੍ਹਦਾ ਪੰਜਾਬ ਹੀ ਅੱਛਾ ਲੱਗਦਾ ਵਾ ਨਹੀਂ ਸਾਡੇ ਆਪਣੇ ਆਪਣੇ ਹਾਂਜੀ ਹੈ ਵੀ ਸਾਡਾ ਚੜ੍ਹਦਾ ਪੰਜਾਬ ਹੀ ਆ ਆਪਣਾ ਠੀਕ ਹੋ ਗਿਆ ਨਾ ਚੜ੍ਹਦੇ ਪੰਜਾਬ ਵਿੱਚ ਜਿਹੜੇ ਪ੍ਰਮੋਟਰ ਬਾਹਰ ਬੈਠੇ ਆ ਉਹਨਾਂ ਦੇ ਬਾਰੇ ਤੁਹਾਡੇ ਕੀ ਖਿਆਲਾਤ ਆ ਔਰ ਜਿਹੜੇ ਪਾਕਿਸਤਾਨ 'ਚ ਜਿੱਦਾਂ ਭਾਈ ਸਾਡੇ ਆ ਮਾਸ਼ਾਅੱਲਾ ਸਾਡੇ ਹੀਰਾ ਵਾ ਨਗੀਨਾ ਵਾ ਕੋਚ ਸਹਿਬਾਨ ਜਿਹੜੇ ਸਾਡੇ ਹੈਗੇ ਭਾਈ ਸ਼ਬਾਦ ਬੰਦੇਸ਼ਾ ਇਹਨਾਂ ਦੇ ਮੁਤਲਕ ਤੁਹਾਡੇ ਕੀ ਐਸੀ ਮਤਲਬ ਕਹਿ ਸਕਦੇ ਸਾਡੀ ਗੁੜੀ ਆ ਵੀ ਆ ਅੱਛਾ ਸਾਡਾ ਉਸਤਾਦ ਵੀ ਹੈ ਸੋਹਣੇ ਬੜੇ ਹੋ ਜਾਂਦੇ ਸਭ ਤੋਂ ਪਹਿਲੇ ਦੱਸੋ ਤੁਸੀਂ ਬਾਕੀ ਛੱਡੋ ਗੱਲਾਂ ਅੱਗੇ ਮੈਂ ਵੀ ਕਿਹਾ ਮਿਲ ਗਏ ਕੈਂਪ ਚ ਆ ਕੇ ਮਿੱਟੀ ਘਟਾ ਜਾ ਓਹ ਅੱਛਾ ਕਹਿ ਇਹ ਵੀ ਗਰਾਊਂਡ ਦੇ ਉੱਤੇ ਇੱਥੇ ਲਾਹੌਰ ਚ ਆ ਕੇ ਕੈਂਪ ਚ ਰਹਿ ਕੇ ਸਾਫ਼ ਸੁਥਰਾ ਇੱਥੋਂ ਗਰਾਊਂਡ ਆ ਵੇਖੋ ਕਿਵੇਂ ਦਾ ਸਾਫ਼ ਸੁਥਰਾ ਸਾਫ਼ ਸੁਥਰਾ ਇੱਥੇ ਕਮਰੇ ਚੱਲ ਜਾਣਾ ਕਮਰੇ 'ਚੋਂ ਵਾਪਸ ਆਉਣਾ ਸੋਹਣਾ ਹੀ ਹੋਣਾ ਨਾ ਹਾਂ ਜਿੱਦਾਂ ਲਾਹੌਰ ਤੇ ਗਾਣਾ ਚੱਲਿਆ ਆ ਤੈਨੂੰ ਲਾਹੌਰ ਦਿਖਾਵਾਂ ਹੈ ਇਸੇ ਤਰ੍ਹਾਂ ਲਾਹੌਰ ਕਿਤੇ ਲਾਹੌਰ ਦੇ ਹੋ ਕੇ ਰਹਿ ਨਾ ਜਾਣ ਸ਼ਫੀਕ ਜਿਹੜੇ ਇੰਟਰਨੈਸ਼ਨਲ ਪ੍ਰਮੋਟਰ ਹੈਗੇ ਆ ਸ਼ਰਮਾ ਧਿਆਣਾ ਸਾਹਿਬ ਹੋਏ ਠੀਕ ਹੋ ਗਿਆ ਇੱਥੋਂ ਦੇ ਬਾਕੀ ਜਿਹੜੇ ਹੈਗੇ ਆ ਉਹਨਾਂ ਨੂੰ ਤੁਸੀਂ ਕੀ ਪੈਗਾਮ ਦੇਣਾ ਕਿਉਂਕਿ ਦੇਖੋ ਨਾ ਮੈਂ ਤੁਹਾਨੂੰ ਗੱਲ ਦੱਸਾਂ ਜੀ ਪਾਕਿਸਤਾਨ 'ਚ ਅਗਰ ਕਬੱਡੀ 100% ਹੋ ਰਹੀ ਹੈ ਨਾ ਅਤੇ 100% ਦੇ ਵਿੱਚੋਂ 70% ਕਬੱਡੀ ਇੰਟਰਨੈਸ਼ਨਲ ਪ੍ਰਮੋਟਰ ਹੀ ਚਲਾ ਰਹੇ ਨੇ ਹਰ ਕਲੱਬ ਨੂੰ ਚਲਾ ਰਹੇ ਨੇ ਪਲੇਅਰਾਂ ਦੀ ਸੋਚ ਤੋਂ ਵੱਧ ਉਹਨਾਂ ਨੂੰ ਨਵਾਜ਼ ਰਹੇ ਨੇ ਯਾਸੀਨ ਉਸਤਾਦ ਯਾਸੀਨ ਬੈਠਾ ਸੀ ਨਾ ਉਹ ਗੱਲਾਂ ਵਿਚਾਰਾ ਕੀ ਕਰ ਰਿਹਾ ਸੀ ਵੀ ਹੁਣ ਸਾਨੂੰ ਹਾਂ ਸਾਡੇ ਦੌਰ 'ਚ ਕੋਈ ਨਹੀਂ ਉਹਨਾਂ ਦੇ ਦੌਰ 'ਚ ਕੱਖ ਨਹੀਂ ਸੀਗਾ ਬੜੇ ਵੱਡੇ ਪਲੇਅਰ ਹੋਏ ਨੇ ਲੇਕਿਨ ਉਹਨਾਂ ਨੂੰ ਮਿਲਿਆ ਕੱਖ ਨਹੀਂ ਉਹਨਾਂ ਨੂੰ ਸਿਰਫ ਨੌਕਰੀ ਮਿਲੀ ਆਪਣਾ ਉਹਨਾਂ ਨੇ ਆ ਰੋਜ਼ੀ ਰੋਟੀ ਚਲਾਉਣ ਡੇ ਨੇ ਹੁਣ ਵਾਲਾ ਪਲੇਅਰ ਜਿਹਨੇ ਸਟਾਰਟ ਕੀਤਾ ਨਾ ਉਹਨੇ ਵੀ ਕਿਹਾ ਵੀ ਮੈਨੂੰ ਮੋਟਰਸਾਈਕਲ ਦਿਓ ਅਤੇ ਬੰਦਿਆਂ ਨੇ ਦਿੱਤੀ ਹੈ ਇੰਟਰਨੈਸ਼ਨਲ ਪ੍ਰਮੋਟਰ ਭਰਾ ਵੱਡੇ ਭਰਾ ਨੇ ਮੈਂ ਇਹਨਾਂ ਦੇ ਹੁਣ ਕਲੱਬ 'ਚ ਕਿਹੜੇ ਬੰਦੇ ਨੂੰ ਨਹੀਂ ਮਿਲੀ ਹੋਣੀ ਜਿੰਨੇ ਵੀ ਕਲੱਬ ਨੇ
ਤੁਸੀਂ ਜਿਹੜੇ ਵੀ ਕਲੱਬ ਲਾ ਦਿਓ ਕਿਸੇ, ਮੈਂ ਕਹਿੰਦਾ ਵੀ ਜਿਹੜਾ ਬੰਦਾ ਬਾਹਰ ਮੈਚ ਖੇਡਦਾ ਕਿਸੇ ਬੰਦੇ ਨੂੰ ਐਸਾ ਨੂੰ ਜਿਹਨੇ ਕਲੱਬ ਨੇ ਨਹੀਂ, ਪ੍ਰਮੋਟਰ ਨੇ ਨਹੀਂ ਮੋਟਰਸਾਈਕਲ ਦਿੱਤੀ ਜਾਂ ਉਹਨੂੰ ਸਵਾਰੀ ਨਹੀਂ ਦਿੱਤੀ ਜਾਂ ਉਹਨੂੰ ਕਿਹਾ ਵੀ ਤੂੰ ਆਪਣੀ ਕਨਵੇਂਸ ਨਾਲ ਹੈ ਹਰ ਜਗ੍ਹਾ 'ਤੇ। ਇਸੇ ਤਰ੍ਹਾਂ ਜਿੰਨੇ ਵੀ ਸਾਡੇ ਇੰਟਰਨੈਸ਼ਨਲ ਪ੍ਰਮੋਟਰ ਨੇ, 70% ਕਬੱਡੀ ਅਗਰ ਪਾਕਿਸਤਾਨ 'ਚ 100% ਹੈ ਤਾਂ 70% ਉਹਨਾਂ ਦੇ ਚੱਲ ਰਹੀ ਹੈ, 30% ਸਾਡੇ ਡਿਪਾਰਟਮੈਂਟ ਚਲਾ ਰਹੇ ਨੇ, ਸਾਡੇ ਇੱਥੋਂ ਦੀ ਆਵਾਮ ਚਲਾ ਰਹੀ ਹੈ। ਠੀਕ ਹੋ ਗਿਆ, ਹਾਂਜੀ। ਅਤੇ ਭਾਅ ਜੀ ਇੱਕ ਜਿਹੜੀ ਹੁਣ ਗੱਲ ਮੈਂ ਪੁੱਛਣਾ ਚਾਹ ਰਿਹਾ ਵਾਂ ਕਿ ਆਪਣਾ ਬਚਪਨ ਕਿੱਦਾਂ ਗੁਜ਼ਰਿਆ? ਤੁਸੀਂ ਮੈਨੂੰ ਦੱਸਿਆ ਨਾ ਪ੍ਰਾਇਮਰੀ 'ਚ ਬੜੇ ਸਾਰਾ ਕੁਝ ਕੀਤਾ, ਕਿੱਦਾਂ ਦਾ ਬਚਪਨ ਹੁੰਦਾ ਸੀ? ਬੜੇ ਮਿਹਨਤੀ ਜਿਹੇ ਬੱਚੇ ਹੁੰਦੇ ਸੀ, ਸ਼ਰਾਰਤੀ ਜਾਂ ਬਸ? ਕੋਈ ਨਹੀਂ ਸ਼ਰਾਰਤੀ ਨਹੀਂ ਜੀ, ਆਪਾਂ ਮਿਹਨਤੀ ਜਿਹੇ ਬੱਚੇ ਸਾਂ। ਅੱਛਾ। ਹਾਂ, ਆਪਣੀ ਕਿਸੇ ਨਾਲ ਕੋਈ ਦੁਸ਼ਮਣੀ, ਕੋਈ ਲੜਾਈ, ਕੋਈ ਝਗੜਾ, ਕੋਈ ਸਭ ਨਾਲ ਅਖਲਾਕ ਪਿਆਰ ਨਾਲ, ਸਭ ਨਾਲ ਅਖਲਾਕ ਪਿਆਰ ਨਾਲ। ਆਪਾਂ ਨੇ ਨਾ ਕਿਸੇ ਨੇ ਜਾਤੀ ਵੀ ਕੀਤੀ, ਚੁੱਪ ਕਰ ਗਈਆਂ ਵੀ ਕੋਈ ਗੱਲ ਨਹੀਂ ਯਾਰ, ਤੈਨੂੰ ਅੱਲਾ ਹੀ ਪੁੱਛੇ, ਤਾਂ ਅੱਲਾ ਨੇ ਉਹਨੂੰ ਪੁੱਛ ਲਿਆ। ਬਾਬੇ ਤੁਸੀਂ ਤਾਂ ਫੁੱਲ ਦਰਵੇਸ਼ ਜੀ ਫਿਰਦੇ। ਬਸ ਇਸੇ ਤਰ੍ਹਾਂ ਹੀ ਹੈ ਜੀ। ਕਹਿੰਦੇ ਜੀ ਮੈਨੂੰ ਜੇ ਕਿਸੇ ਨੇ ਜ਼ਿਆਦਤੀ ਕੀਤੀ ਹੈ ਨਾ, ਤਾਂ ਮੈਂ ਕਿਹਾ ਤੈਨੂੰ ਅੱਲਾ ਹੀ ਪੁੱਛਿਆ, ਉਹਨੇ ਪੁੱਛ ਵੀ ਲਿਆ। ਜ਼ਿਆਦਤੀ ਕਰਾ ਲਓ ਉਹ, ਬਸ ਤੁਹਾਨੂੰ ਪਤਾ ਫਿਰ ਨਿਜ਼ਾਮ ਚੱਲਦੇ ਆ ਜੀ, ਕਈਆਂ ਦੀ ਸੁਣ ਦੱਸਿਆ ਨਹੀਂ ਕਿ ਸਾਨੂੰ ਕਿੱਥੇ ਬਚਿਆ ਰਿਹਾ, ਦੱਸ ਦੇ ਇਹ ਪਤਾ ਆ ਜਾਣਾ। ਇਹ ਹੁਣ ਪਿਆਰ ਵੀ ਕਰਦੇ ਆ ਤਾਂ ਫਿਰ ਅੱਗੋਂ ਤੁਹਾਨੂੰ ਪਤਾ ਵੀ ਇਹਨਾਂ ਨਾਲ, ਹਾਂ ਇਹਨਾਂ ਨਾਲ ਥੋੜ੍ਹੀ ਜਿਹੀ ਦਿਲ ਲੱਗੀ ਵੀ ਹੈ, ਬਾਕੀ ਕੋਚਾਂ ਨਾਲ ਹਟ ਕੇ ਤੁਹਾਨੂੰ ਪਤਾ ਉਹ ਤਾਂ ਕੋਚ ਬੈਠੇ ਸਨ, ਅਸੀਂ ਲਾਗੇ ਵੀ ਨਹੀਂ ਗਏ, ਇਹਨਾਂ ਨਾਲ ਅਸੀਂ ਸਾਰੇ ਸ਼ੁਗਰ ਵੀ ਲਾਉਂਦੇ ਪਏ ਸਾਂ, ਅਤੇ ਇਸੇ ਲਈ ਫਿਰ ਤੁਹਾਨੂੰ ਪਤਾ ਵੀ ਦਿਲ ਲੱਗੀ ਉਹਨਾਂ ਬੰਦਿਆਂ ਨਾਲ ਹੀ, ਸਲਾਮ ਉਹਨਾਂ ਨਾਲ ਹੀ ਬੰਦਾ ਸ਼ਰਾਰਤਾਂ ਕਰਦਾ ਜਿਹਨਾਂ ਨਾਲ ਥੋੜ੍ਹਾ ਜਿਹਾ ਜਿਹੜਾ ਮਾਣ ਰੱਖਦੇ ਆ, ਜਿਹੜੇ ਸ਼ਰਾਰਤ ਮਤਲਬ ਆ ਵੀ ਇਹਨਾਂ ਦਾ ਸ਼ਰਾਰਤੀ ਜ਼ੇਨ ਹੈਗਾ ਵਾ, ਬਿਲਕੁਲ, ਲੇਕਿਨ ਕਦੀ ਕਦੀ ਗੁੱਸੇ 'ਚ ਆ ਜਾਂਦੇ ਆ। ਪਸ਼ਫੀਕ ਬਹੁਤ ਅੱਛਾ ਲੱਗਾ ਜੀ, ਥੈਂਕ ਯੂ ਜੀ, ਥੈਂਕ ਯੂ ਸੋ ਮਚ ਜੀ, ਥੈਂਕ ਯੂ ਭਾਅ ਜੀ, ਔਰ ਮੈਂ ਦਿਲੀ ਤੌਰ 'ਤੇ ਤੁਹਾਨੂੰ ਐਪਰੀਸ਼ੀਏਟ ਕਰਦਾ ਵਾਂ, ਥੈਂਕ ਯੂ, ਤੁਸੀਂ ਬਹੁਤ ਅੱਛੇ। ਥੋੜ੍ਹਾ ਜਿਹਾ ਹੋਰ ਜ਼ਰਾ ਦੱਸ ਦਿਓ ਮਾੜਾ ਜਿਹਾ ਕਿ ਜਿਹੜੇ ਨਵੇਂ ਤੁਹਾਡੇ ਮੁੰਡੇ ਇਸ ਤੁਹਾਡੇ ਕੈਂਪ ਵਿੱਚ ਆਏ ਆ, ਜਿਹੜਾ ਸਾਡੇ ਵਿੱਚ ਤਕਰੀਬਨ ਮੁੰਡੇ ਨਵੇਂ ਆਏ ਨੇ, ਇੱਕ ਬੈਦੁੱਲਾ ਮੁੰਡਾ ਆਇਆ, ਬੈਦੁੱਲਾ ਰਾਜਪੂਤ, ਹਾਂ ਜੀ, ਇੱਕ ਮੈਨੂੰ ਲੱਗਦਾ ਜਾਬਰ ਦਾ ਭਾਈ ਹੈ, ਛੋਟਾ ਛੋਟਾ ਜਾਬਰ ਦਾ ਭਾਈ ਉਹ ਹੈ, ਉਸ ਤੋਂ ਇਲਾਵਾ ਬਾਕੀ ਵਿੱਚ ਮੁੰਡੇ ਨਵੇਂ ਆਤਫ ਹੈ ਇੱਕ ਸਾਡੇ ਕੋਲ, ਇੱਕ ਮੁੰਡਾ ਹੋਰ ਹਾਫਜ਼, ਇੱਕ ਅਲੀ ਵੜੈਚ ਹੈ, ਮਤਲਬ ਕਿ 5-4 ਮੁੰਡੇ ਜਿਹੜਾ ਸਾਡੇ ਕੋਲ ਨਵੇਂ ਆਏ ਨੇ, ਬਾਕੀ ਸਾਡੇ ਪੁਰਾਣੇ ਹੀ ਹੈ। ਹਾਂਜੀ, ਅਤੇ ਜਿਹੜੀ ਤੁਸੀਂ ਇਹ ਕੱਪ ਹੋ ਰਿਹਾ ਵਾ ਨੈਸ਼ਨਲ ਕੱਪ ਹੋ ਰਿਹਾ, ਇਹਦੇ ਵਾਸਤੇ ਕੈਸੀ ਤਿਆਰੀ ਹੈ ਤੁਹਾਡੀ? ਮਾਸ਼ਾਅੱਲਾ ਅਲਹਮਦੁਲਿਲਾ, ਸਾਹ ਦੇਖਿਓ ਤੁਸੀਂ ਬਹੁਤ ਸਾਫ ਹੋਣੇ, ਅਲਹਮਦੁਲਿਲਾ ਜੀ, ਬਹੁਤ ਮੁੰਡੇ, ਹਾਂਜੀ, ਤੋ ਸਵੇਰ ਵੀ ਟ੍ਰੇਨਿੰਗ ਕਰੀ ਦੀ ਹੈ, ਸ਼ਾਮ ਵੀ ਟ੍ਰੇਨਿੰਗ ਕਰਦੀ ਹੈ। ਹਾਂ, ਇਹ ਫਿਰ ਵੇਖੋ ਜੀ, ਇਹ ਤਾਂ ਅਲੀ ਦਾ ਗਰਾਊਂਡ ਹੈ, ਇਹਦੇ ਵਿੱਚ ਜਿਹਨੂੰ ਇੱਜ਼ਤ ਰੱਬ ਦੇਣੀ ਹੈ ਉਹਨੂੰ ਹੋਣਾ ਵਾ ਇੱਥੇ ਕੋਈ। ਮੈਂ ਕਈ ਬੰਦੇ ਐਸੇ ਵੀ ਵੇਖੇ ਜਿਹੜੇ ਸੁੱਤੇ ਪਏ ਆ ਖੇਡ ਜਾਂਦੇ ਨੇ, ਅਤੇ ਮੈਚ ਸਭ ਤੋਂ ਚੰਗਾ ਖੇਡ ਜਾਂਦੇ ਨੇ, ਅਸੀਂ ਉਹਨੂੰ ਕਹਿੰਦੇ ਫੜਿਆ ਹੀ ਨਹੀਂ ਜਾਂਦਾ। ਹਾਂ, ਅਤੇ ਕੋਈ ਬੰਦੇ ਐਸੇ ਵੀ ਨੇ ਵਿਚਾਰੇ ਸਾਲੋ ਸਾਲ ਮਰਦੇ ਰਹਿੰਦੇ, ਉਹਨਾਂ ਨੂੰ ਕੱਖ ਵੀ ਨਹੀਂ ਲੱਭਦਾ, ਬਸ ਇਹ ਅੱਲਾ ਦਾ ਨਵਾਜ਼ਣਾ ਜਿਹਨੂੰ ਮਿਹਨਤ ਹਰ ਬੰਦਾ ਕਰੇ। ਹਾਂ, ਮਿਹਨਤ ਕਰਨਾ ਅੱਲਾ ਤਾਲਾ ਫਲ ਦਿੰਦਾ ਉਹਦਾ, ਲੇਟ ਸੇਰ ਹੋ ਸਕਦੀ ਹੈ ਲੇਕਿਨ ਤੁਹਾਨੂੰ ਫਲ ਮਿਲੇਗਾ ਜ਼ਰੂਰ, ਲੇਕਿਨ ਜਿੰਨਾ ਫਲ ਜ਼ਿਆਦਾ ਪੱਕਾ ਹੋਏਗਾ ਉਨਾ ਮਜ਼ੇਦਾਰ। ਬਿਲਕੁਲ ਇਸੇ ਤਰ੍ਹਾਂ, ਬਿਲਕੁਲ ਇਸੇ ਤਰ੍ਹਾਂ ਭਾਅ ਜੀ, ਸ਼ਫੀਕ ਬਹੁਤ ਸ਼ੁਕਰੀਆ, ਥੈਂਕ ਯੂ ਸਰ। ਹਾਂਜੀ, ਅਸਲਾਮ ਵਾਲੇਕੁਮ, ਮੈਂ ਤੁਹਾਡਾ ਵੀ ਸ਼ਫੀਕ ਚਿਸ਼ਤੀ, ਕਪਤਾਨ ਪਾਕਿਸਤਾਨ ਕਬੱਡੀ ਟੀਮ, ਭਾਈ ਨਵੀਦ ਬੰਦੇਸ਼ਾ ਸਾਹਿਬ ਉਹਨਾਂ ਦਾ ਯੂਟਿਊਬ ਚੈਨਲ ਹੈ, ਉਹਨੂੰ ਸਾਰੇ ਵੀਰ ਸਬਸਕ੍ਰਾਈਬ ਕਰੋ, ਲਾਈਕ ਵੀ ਕਰੋ ਅਤੇ ਸ਼ੇਅਰ ਵੀ ਕਰੋ। ਵੇਖੋ, ਬੜੀ ਦੂਰੋਂ ਵਿਚਾਰਾ ਸਫ਼ਰ ਕਰਕੇ ਫੈਸਲਾਬਾਦ ਤੋਂ ਇੱਥੇ ਆਇਆ, ਅਤੇ ਕਿਰਾਇਆ ਵੀ ਤੁਹਾਨੂੰ ਪਤਾ ਕਿ 2-3 ਹਜ਼ਾਰ ਰੁਪਈਆ ਲੱਗਦਾ ਹੁਣ ਦਾ, 2-3 ਹਜ਼ਾਰ ਜਾਣ ਦਾ, ਕੋਈ 10 ਹਜ਼ਾਰ ਬੰਦੇ ਦਾ ਖਰਚਾ ਹੁੰਦਾ ਖਾਣ ਪੀਣ ਪਾ ਕੇ। ਅਤੇ ਇਸੇ ਲਈ ਇਸ ਬੰਦੇ ਦੀ ਮਿਹਨਤ ਨੂੰ ਅਤੇ ਇਸ ਬੰਦੇ ਦੀ ਸਟਰਗਲ ਨੂੰ ਵੇਖੋ, ਅਤੇ ਸਾਰੇ ਵੀਰ ਉਹਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ। ਥੈਂਕ ਯੂ ਜੀ।